ਜਸ ਟੀਵੀ ਦੇਖ ਰਹੇ ਹੋ ਤੁਸੀਂ, ਮੈਂ KP ਸਿੰਘ ਤੁਹਾਡਾ ਸਵਾਗਤ ਕਰਦਾ। ਗੰਨਾ ਕਾਸ਼ਤਕਾਰਾਂ ਲਈ ਮੁਸ਼ਕਲ ਦੀ ਘੜੀ ਹਰ ਸਾਲ ਆਉਂਦੀ ਹੈ ਅਤੇ ਇਸ ਸਾਲ ਵੀ ਆਈ ਹੈ। ਜਦੋਂ ਮਿੱਲਾਂ ਦੇ ਨਾਲ ਟਕਰਾਅ ਹੁੰਦਾ ਅਤੇ ਇਸ ਟਕਰਾਅ ਦੇ ਵਿਚਾਲੇ ਸਰਕਾਰ ਮੀਟਿੰਗਾਂ ਕਰਦੀ ਹੈ, ਸਰਕਾਰ ਦਾਅਵੇ ਵੀ ਕਰ ਦਿੰਦੀ ਹੈ ਅਤੇ ਕਿਸਾਨ ਰਾਤ ਨੂੰ ਸੜਕਾਂ 'ਤੇ ਧਰਨੇ ਦਿੰਦੇ ਆ ਅਤੇ ਸਰਕਾਰ ਅਤੇ ਇਸ ਸੋਚ ਦੇ ਵਿਚਾਲੇ ਸਿਆਸਤ ਵੀ ਪੱਕਦੀ ਹੈਗੀ ਆ। ਸਾਰੇ ਪਹਿਲੂਆਂ 'ਤੇ ਚਰਚਾ ਹੋਵੇਗੀ, ਨਿੱਜੀ ਸ਼ੂਗਰ ਮਿਲਸ ਦਾ ਮਸਲਾ ਕੀ ਹੈਗਾ ਅਤੇ ਸਰਕਾਰੀ ਮਿੱਲਾਂ ਦਾ ਮਸਲਾ ਕੀ ਹੈਗਾ, ਜਿਹੜੇ ਸਰਕਾਰੀ ਮਿੱਲਾਂ ਹੈਗੀਆਂ ਉਹਨਾਂ ਸਾਰੇ ਮਸਲਿਆਂ ਦੇ ਵਿਚਾਲੇ ਕਿਸਾਨ ਨੂੰ ਕਿਉਂ ਪੀੜਿਆ ਜਾ ਰਿਹਾ ਹੈਗਾ, ਸਵਾਲ ਕਿਉਂ ਪੁੱਛਾਂਗੇ, ਕਿਸਾਨਾਂ ਦਾ ਗੰਨਾ ਕੋੜਾ ਕਿਉਂ? ਕੈਪਟਨ ਦੀ ਹਿੰਮਤ ਹੈ, ਹੀ ਸ਼ੁੱਡ ਟੇਕ ਓਵਰ ਦੋ ਮਿਲ। ਗੰਨੇ ਸਿਆਸਤ ਹੋ ਰਹੀ ਹੈ, ਅੱਜ ਬਹਿਸ ਕਿਉਂ ਕਰ ਰਹੇ? ਜਿਹਨਾਂ ਬਿੰਦੂਆਂ 'ਤੇ ਗੱਲ ਕਰਾਂਗੇ ਉਹ ਤਾਂ ਦੱਸ ਦੀਆਂ। ਗੰਨਾ ਕਿਸਾਨਾਂ ਦੇ ਗੁੱਸੇ 'ਤੇ ਸਿਆਸਤ ਨੇ ਸਰਕਾਰ ਖਿਲਾਫ਼ ਮੋਰਚਾ ਖੋਲ੍ਹ ਦਿੱਤਾ। ਕਿਸਾਨਾਂ ਨੇ ਖੰਡ ਮਿੱਲ ਮੂਹਰੇ ਧਰਨੇ ਲਾਏ, ਕੌਮੀ ਸ਼ਾਹਰਾ ਵੀ ਜਾਮ ਕੀਤੇ, ਮੁਕੇਰੀਆਂ, ਫਗਵਾੜਾ, ਦਸੂਗਾ, ਭੋਗਪੁਰ ਸਣੇ ਕਈ ਥਾਵਾਂ 'ਤੇ ਕਿਸਾਨ ਡਟੇ, ਰਾਤਾਂ ਵੀ ਕੱਟੀਆਂ ਕਿਸਾਨਾਂ ਨੇ। ਕਈ ਜਥੇਬੰਦੀਆਂ ਨੇ ਸਹਿਯੋਗ ਕੀਤਾ ਇਸ ਸਾਰੇ ਮਾਮਲੇ ਵਿੱਚ। ਗੰਨੇ ਦੀ ਅਦਾਇਗੀ ਨਾ ਹੋਣ 'ਤੇ ਨਿੱਜੀ ਖੰਡ ਮਿੱਲ ਮਾਲਕਾਂ ਦੇ ਰਵੱਈਏ ਖਿਲਾਫ਼ ਰੋਸ ਜਤਾਇਆ ਕਿਸਾਨਾਂ ਨੇ। ਹਾਈਵੇ ਜਾਮ ਕਰਨ 'ਤੇ ਵੱਡੀ ਗਿਣਤੀ ਵਿੱਚ ਕਿਸਾਨ ਆਗੂਆਂ ਖਿਲਾਫ਼ ਮਾਮਲੇ ਵੀ ਦਰਜ ਕੀਤੇ ਅੱਗੇ। ਸ਼੍ਰੋਮਣੀ ਅਕਾਲੀ ਦਲ ਅਤੇ ਆਪ ਆਗੂ ਵੀ ਕਿਸਾਨਾਂ ਦੀ ਹਮਾਇਤ ਵਿੱਚ ਡਟੇ। ਅਕਾਲੀਆਂ ਨੇ ਧਰਨਾ ਪ੍ਰਦਰਸ਼ਨ ਕੀਤਾ, ਆਪ ਨੇ ਗਵਰਨਰ ਨੂੰ ਮੰਗ ਪੱਤਰ ਸੌਂਪਿਆ। ਵਾਧਾ ਰੋਧ ਦੇਖ ਸੂਬਾ ਸਰਕਾਰ ਨੇ ਦਾਅਵਾ ਕਰ ਦਿੱਤਾ, ਨਿੱਜੀ ਮਿੱਲ ਮਾਲਕਾਂ ਨਾਲ ਅਦਾਇਗੀ 'ਤੇ ਸਹਿਮਤੀ ਬਣ ਗਈ ਹੈ। ਮੁੱਖ ਮੰਤਰੀ ਨੇ ਟਵੀਟ ਕੀਤਾ, ਨਾਲ ਫੋਟੋ ਵੀ ਟਵੀਟ ਕੀਤੀ ਹੈ। ਕਿਸਾਨਾਂ ਨੂੰ ₹25 ਫੀ ਕੁਇੰਟਲ ਸਬਸਿਡੀ ਦੇਵੇਗੀ ਸਰਕਾਰ, ਇਹ ਦਾਅਵਾ ਕਰ ਦਿੱਤਾ ਗਿਆ। ਸਵਾਲ ਕਿਉਂ ਪੁੱਛਾਂਗੇ, ਸਵਾਲ ਅਸੀਂ ਇਹ ਪੁੱਛਾਂਗੇ, ਗੰਨਾ ਕਾਸ਼ਤਕਾਰਾਂ ਦੀਆਂ ਮੁਸ਼ਕਲਾਂ 'ਤੇ ਕਿਹੜੀ ਧਿਰ ਡਰਾਮਾ ਕਰ ਰਹੀ ਹੈ? ਇਸ ਸਾਰੇ ਸਵਾਲ 'ਤੇ ਚਰਚਾ ਕਰਾਂਗੇ, ਕਿਉਂਕਿ ਡਰਾਮਾ ਤਾਂ ਕਿਤੇ ਨਾ ਕਿਤੇ ਹੋ ਰਿਹਾ ਅਤੇ ਡਰਾਮਾ ਕੋਈ ਕਰ ਰਿਹਾ ਅਤੇ ਇਸ ਡਰਾਮੇ ਦੇ ਵਿਚਾਲੇ ਕਿਸਾਨ ਵਿਚਾਲੇ ਕਿਸਾਨ ਦੁਚਿੱਤੀ 'ਚ ਹੈਗੇ ਆ। ਖਾਸ ਪੈਨਲ ਸਾਡਾ ਮੌਜੂਦ ਹੈਗਾ, ਉਹਨਾਂ ਤੁਹਾਡਾ ਤਾਰਫ ਕਰਾ ਰਿਹਾ। ਮੇਹਰ ਸਿੰਘ ਥੇੜੀ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਤੋਂ ਨੇ। ਥੇੜੀ ਸਾਹਿਬ, ਤੁਹਾਡਾ ਬਹੁਤ ਸਵਾਗਤ ਹੈ, ਇਹਨਾਂ ਨੇ ਵੀ ਧਰਨੇ ਨੂੰ ਹਮਾਇਤ ਕੀਤੀ ਹੈ। ਅਰਜੀਵ ਗੁਦਾਰਾ ਸਵਰਾਜ ਇੰਡੀਆ ਤੋਂ, ਇਹ ਕਹਿੰਦੇ ਅਸੀਂ ਗੱਲ ਹੀ ਕਿਸਾਨਾਂ ਦੀ ਕਰਦੇ ਹਾਂ। ਅਰਜੀਵ ਗੁਦਾਰਾ, ਤੁਹਾਡਾ ਬਹੁਤ ਸਵਾਗਤ ਹੈ। ਗੁਰਿੰਦਰ ਸਿੰਘ ਬਾਲੀ ਕਾਂਗਰਸ ਤੋਂ ਨੇ, ਚੰਦ ਸਿੰਘ ਬਰਾੜ ਸ਼੍ਰੋਮਣੀ ਅਕਾਲੀ ਦਲ ਤੋਂ, ਇਕਬਾਲ ਸਿੰਘ ਆਮ ਆਦਮੀ ਪਾਰਟੀ ਤੋਂ, ਸਾਰੇ ਮੈਂਬਰਾਂ ਦਾ ਬਹੁਤ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਲ ਗੁਰਿੰਦਰ ਸਿੰਘ ਬਾਲੀ ਤੁਹਾਨੂੰ ਕਰਨਾ ਬਣਦਾ। ਗੁਰਿੰਦਰ ਸਿੰਘ ਬਾਲੀ, ਤੁਸੀਂ ਵਾਰ ਵਾਰ ਇਹ ਦਾਅਵਾ ਕਰਦੇ ਸੀਗੇ ਵੀ ਮੰਡੀਆਂ ਦੇ ਵਿੱਚ ਕਿਸਾਨ ਰੋਲ ਨਹੀਂ ਦਿੱਤਾ ਜਾਵੇਗਾ, ਅਤੇ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਉਂਦੀ ਹੈ ਤਾਂ ਉਦੋਂ ਕਿਸਾਨ ਆ ਜਿਹੜੇ ਖੁਸ਼ ਹੋ ਜਾਂਦੇ ਆ। ਤੁਸੀਂ ਵਾਰ ਵਾਰ ਇਹ ਦਾਅਵਾ ਕੀਤਾ, ਤੁਸੀਂ ਵਾਰ ਵਾਰ ਇਹ ਵੀ ਦਾਅਵਾ ਕੀਤਾ ਕਿ ਕਿਸਾਨ ਨੂੰ ਕਰਜ਼ਾ ਮੁਕਤ ਕਰਾਂਗੇ। ਜੇ ਕਿਸਾਨਾਂ ਦੀ ਇਹੋ ਜਿਹੀ ਅਦਾਇਗੀ ਰੋਕ ਕੇ ਬੈਠੋਗੇ ਤਾਂ ਕਿਸਾਨ ਕਰਜ਼ਾ ਮੁਕਤ ਨਹੀਂ ਹੋਊਗਾ, ਕਿਸਾਨ ਦੇ ਸਿਰ ਤੱਕ ਕਰਜ਼ਾ ਹੋਰ ਚੜੇਗਾ। ਗੁਰਿੰਦਰ ਸਿੰਘ ਵੱਲੋਂ ਇਹ ਤੁਹਾਡਾ ਸਵਾਲ ਵਾਜਬ ਹੈ ਜੀ, ਬਿਲਕੁਲ ਠੀਕ ਹੈ। ਜੋ ਮੀਡੀਆ ਦਿਖਾ ਰਿਹਾ, ਜੋ ਸਭ ਕੁਝ ਸਾਹਮਣੇ ਆ ਰਿਹਾ, ਅਸੀਂ ਇਹਨੂੰ ਡਰਾਈ ਥੋੜ੍ਹੀ ਕਰ ਸਕਦੇ ਹਾਂ, ਇਹਨੂੰ ਅਸੀਂ ਮਨਾ ਥੋੜ੍ਹੀ ਕਰ ਸਕਦੇ ਹਾਂ ਕਿ ਹਾਂ ਕਿਸਾਨ ਸੜਕਾਂ 'ਤੇ ਨਹੀਂ ਹੈਗਾ ਨਾ ਜਾਂ ਨਹੀਂ ਗੱਲ। ਜੇ ਗੰਨੇ ਦੀ ਆਪਾਂ ਗੱਲ ਕਰੀਏ, 200 ਕਰੋੜ ਰੁਪਈਆ ਜਿਹੜਾ ਹੈਗਾ ਵੇ ਉਹ ਸੈਂਕਸ਼ਨ ਕੀਤਾ ਗਿਆ ਸੀ, ਜਿਸ 'ਚੋਂ 100 ਕਰੋੜ ਰੁਪਈਆ ਸੈਂਕਸ਼ਨ ਕਰਦੇ ਮਾਨਯੋਗ ਮੁੱਖ ਮੰਤਰੀ ਜੀ ਨੇ ਉਹ ਭੇਜ ਦਿੱਤਾ ਹੈਗਾ। ਕੁਛ ਦਿਨਾਂ 'ਚ ਇਹਨਾਂ ਦਾ 92 ਕਰੋੜ ਰੁਪਈਆ ਹੋਰ ਵੀ ਵਿਸ਼ੇ, ਜਿੱਥੇ ਰੇਟ ਦੀ ਗੱਲ ਸੀ ਉਹ ਵੀ ਤੁਹਾਡੇ ਸਾਹਮਣੇ ₹25 ਸਬਸਿਡੀ ਉਹਨਾਂ ਨੇ ਦੇ ਦਿੱਤੀ ਹੈਗੀ ਹੈ। ਅਸੀਂ ਸਾਡੀਆਂ ਕੱਲ੍ਹ ਦੀਆਂ ਗੱਲਾਂ ਹੋਈਆਂ, ਔਰ ਜਿਹੜੇ ਮੇਲਾ ਵਾਲੇ ਹੈਗੇ ਨੇ ਉਹਨਾਂ ਨੂੰ ਵੀ ਆਦੇਸ਼ ਦਿੱਤੇ ਗਏ ਨੇ ਵੀ ਜਿੰਨੀ ਦੇ ਜਲਦੀ ਤੋਂ ਜਲਦੀ ਹੋਵੇ ਕਿਸਾਨਾਂ ਦਾ ਜਿਹੜਾ ਉਹ ਹੱਲ ਕੱਢਿਆ ਜਾਵੇ। ਅੱਜ ਤਾਂ ਅਸੀਂ ਇਹੀ ਕਹਿ ਸਕਦੇ ਹੈਗੇ ਹਾਂ ਕਿ ਜੋ ਵੀ ਹੋ ਸਕਦਾ, ਬਾਕੀ ਸਾਡੀ ਜਿਹੜੀ ਹੈਗੀ ਹੈ ਮੇਲੇ ਵਾਲੇ ਮੰਨਦੇ ਨਹੀਂ ਬਾਲੀ ਸਾਹਿਬ, ਕੀ ਮੇਲੇ ਵਾਲੇ ਮੰਨਦੇ ਨਹੀਂ ਤੁਹਾਡੀ? ਨਹੀਂ ਉਹਨਾਂ ਵਾਲਿਆਂ ਦਾ ਪ੍ਰਭਾਵ ਸਰਕਾਰ ਤੇ ਹੈਗਾ। ਹੁਣ ਆਪਾਂ ਇਹ ਦੂਜੇ ਪਾਸੇ ਚਲੇ ਜਾਵਾਂਗੇ, ਇਹ ਸਵਾਲ ਤਾਂ ਬੰਦਾ ਨਾ, ਇਹ ਸਵਾਲ ਤਾਂ ਬੰਦਾ, ਕਿਉਂਕਿ ਪ੍ਰਭਾਵ ਇਲਜ਼ਾਮ ਲਾਉਂਦੀ ਹੈ ਕਿ ਮੇਲੇ ਸਾਡੀਆਂ ਆਦੀਆਂ ਹੈਗੀਆਂ। ਕਦੀ ਵੀ ਸਰਕਾਰਾਂ ਦੇ ਉੱਤੇ ਕਿਸੇ ਵੀ ਮੇਲੇ ਵਾਲੇ ਦਾ, ਇੰਡਸਟਰੀ ਵਾਲੇ ਦਾ ਕੋਈ ਪ੍ਰਭਾਵ ਪ੍ਰਭੂ ਨਹੀਂ ਹੁੰਦਾ। ਸਰਕਾਰਾਂ ਤੇ ਜਿਹੜੀਆਂ ਹੈਗੀਆਂ ਨੇ ਲੋਕ ਹਿੱਤ 'ਚ ਕੰਮ ਕਰਦੀਆਂ ਨੇ, ਇਹਦੇ 'ਚ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਕਿ ਆਪਾਂ ਗਏ ਜੀ ਉਹਨਾਂ ਦਾ ਸਾਡੇ ਤੇ, ਕਿਤੇ ਮਾੜੀ ਮੋਟੀ ਲੈਣ ਦੇਣ ਦੀ ਗੱਲਬਾਤ ਦਾ ਡਿਸਪਿਊਟ ਜ਼ਰੂਰ ਹੁੰਦਾ ਵੇ ਇੰਡਸਟਰੀਜ਼ ਦੇ ਵਿੱਚ ਐਂਡ ਸਰਕਾਰ ਦੇ ਵਿੱਚ, ਉਹਦੇ 'ਤੇ ਉਹਨਾਂ ਨੇ ਕਿਹਾ ਜੀ 150 ਸੌਖਾ ਕਰ ਦੇਣਾ। ਹਾਂਜੀ, ਸਰਕਾਰਾਂ ਮਿੱਲ ਵਾਲਿਆਂ ਨੂੰ ਪਰੇਸ਼ਾਨ ਤਾਂ ਨਹੀਂ ਕਰਦੀਆਂ? ਨਹੀਂ ਨਹੀਂ, ਇਹੋ ਜਿਹੀ ਵੀ ਕੋਈ ਗੱਲ ਨਹੀਂ ਹੁੰਦੀ। ਹਾਂ, ਦੋਨੋਂ ਤੇ ਕਿਸਾਨ ਪਰੇਸ਼ਾਨ ਕਿਉਂ ਹੁੰਦਾ ਫਿਰ? ਨਹੀਂ ਨਹੀਂ, ਮੈਂ ਤੇ ਹਾਂ ਆਹ ਤੁਸੀਂ ਗੱਲ ਜ਼ਰੂਰ ਕੀ ਕਿ ਹਿੰਦੁਸਤਾਨ ਪਰੇਸ਼ਾਨ ਕਿਉਂ ਹੁੰਦਾ। ਆਪਾਂ ਸਾਰੇ ਪੈਨਲ 'ਚ ਪੰਜਾਬ ਦੀ ਗੱਲ ਕਰਾਂਗੇ, ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈਗੀ ਹੈ ਕਿ ਤੁਸੀਂ ਇੰਨੀ ਗੱਲ ਕੀ ਕਿ ਹਿੰਦੁਸਤਾਨ ਪਰੇਸ਼ਾਨ ਕਿਉਂ ਹੁੰਦਾ। ਮੈਂ ਵੈਸੇ ਕਿਸਾਨ ਕਿਹਾ ਸੀ, ਕਿਸਾਨ ਕਿਹਾ ਉਹਨਾਂ ਨੇ? ਨਹੀਂ ਨਹੀਂ, ਮੈਂ ਨਹੀਂ, ਚਲੋ ਮੈਂ ਹਿੰਦੁਸਤਾਨ ਕਹਿਤਾ, ਚਲੋ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਤੁਸੀਂ ਬੜੀ ਵਧੀਆ ਗੱਲ ਫੜ ਲਈ ਕਿਉਂਕਿ ਤੁਸੀਂ ਪੰਜਾਬ ਦੀ ਗੱਲ ਕਰ ਰਹੇ ਹੋ। ਸਾਰੇ ਹਿੰਦੁਸਤਾਨ 'ਚ ਕਿਸਾਨਾਂ ਦੇ ਨਾਲ ਜੋ ਹੋ ਰਿਹਾ ਆਪਾਂ ਨੂੰ ਪਤਾ, ਮਗਰ ਅਸੀਂ ਫਿਰ ਕਵਾਂਗੇ ਸਾਡੀ ਸਰਕਾਰ ਹੈ, ਜ਼ਰੂਰ ਅਸੀਂ ਕਵਾਂਗੇ ਕਿਸਾਨਾਂ ਦੀ ਸਰਕਾਰ ਹੈ, ਕਿਸਾਨਾਂ ਦੀ ਬਣਾਈ ਹੋਈ ਸਰਕਾਰ ਹੈ, ਕਿਤੇ ਕਮੀ ਪੇਸ਼ੀ ਜ਼ਰੂਰ ਹੈਗੀ ਹੈ। ਕੈਪਟਨ ਅਮਰਿੰਦਰ ਸਿੰਘ ਜੀ ਦੀ ਇਹੋ ਜਿਹੀ ਕੋਈ ਸੋਚ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਸਾਡੇ ਹਾਲਾਤ ਨਾ ਵੀ ਠੀਕ ਹੁੰਦੇ ਹੋਏ ਅਸੀਂ ਫਿਰ ਵੀ 100 ਕਰੋੜ, ਚਲੋ ਗੁਰਿੰਦਰ ਸਿੰਘ ਬਾਲੀ 92 ਕਰੋੜ ਹੋਰ ਅਸੀਂ ਸਵਾਲ ਤੁਹਾਡੇ ਤੋਂ ਜ਼ਿਆਦਾ ਲੈਣੇ ਕਿਉਂਕਿ ਤੁਸੀਂ ਸਰਕਾਰ ਦੇ। ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ ਗੁਰਿੰਦਰ ਸਿੰਘ ਬਾਲੀ, ਕਿਤੇ ਇਹ ਤਾਂ ਨਹੀਂ ਵੀ ਪਿਛਲੀਆਂ ਸਰਕਾਰਾਂ ਇੱਦਾਂ ਕਰਦੀਆਂ ਤੁਸੀਂ ਵੀ ਇੱਦਾਂ ਹੀ ਕਰਨਾ? ਨਹੀਂ, ਮੈਂ ਫਿਰ ਉਹੀ ਗੱਲ ਕਵਾਂਗਾ, ਪਿਛ
ਸਾਡੇ ਕੋਲ ਫਾਈਨੈਂਸ਼ੀਅਲ ਦੀ ਹਾਲਤ ਬਹੁਤ ਮਾੜੀ ਹੈ, ਫਿਰ ਵੀ ਅਸੀਂ ਇਹ ਕਹਿ ਰਹੇ ਹਾਂ ਕਿ ਅਸੀਂ ਜੋ ਕੁਛ ਵੀ ਕਰ ਰਹੇ ਹਾਂ ਅਸੀਂ ਕਿਸਾਨਾਂ ਵਾਸਤੇ ਚੰਗਾ ਹੀ ਕਰਾਂਗੇ। ਅਜੇ ਕੱਲ ਦੀਆਂ ਡਿਬੇਟਸ ਸੀ ਰਾਤ ਦੀਆਂ, ਜਿੰਨੇ ਕੁ ਐਲਾਨ ਹੋ ਸਕੇ ਅੱਜ ਮੁੱਖ ਮੰਤਰੀ ਜੀ ਨੇ ਕੀਤੇ, ਜੋ ਵੀ ਹੋ ਸਕਿਆ ਅੱਜ ਕੀਤਾ। ਚੰਨੀ ਫਰਾਟ, ਸਵਾਲ ਬੜਾ ਸਿੰਪਲ ਹੈ ਤੇ ਸਿੰਪਲ ਹੀ ਜਵਾਬ ਦਿਓ ਮੈਨੂੰ, ਮਿਲ ਮਾਫੀਆ ਤਾਂ ਨਹੀਂ ਹੈ ਪੰਜਾਬ ਵਿੱਚ? ਸਭ ਤੋਂ ਪਹਿਲਾਂ ਮੈਂ ਤਾਂ ਸਰਕਾਰ ਦੀ ਗੱਲ ਕਰੂੰਗਾ, ਕਿਉਂਕਿ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਜੇ ਮਾਫੀਆ ਹੈਗਾ ਉਹਨੂੰ ਵੀ ਰੋਕਣ ਦੀ। ਕੋਈ ਇਹਨਾਂ ਦੀ ਸਰਕਾਰ ਇੱਕ ਸਵਾਲ ਬਦਲ ਗਏ, ਮੈਂ ਕਿਹਾ ਮੈਂ ਸਵਾਲ ਬਦਲ ਗਏ ਤੁਸੀਂ, ਮੈਂ ਸਵਾਲ ਬੜਾ ਸਿੰਪਲ ਕੀਤਾ ਸੀ, ਪੰਜਾਬ ਵਿੱਚ ਮਿਲ ਮਾਫੀਆ ਤਾਂ ਨਹੀਂ ਹੈਗਾ? ਜਵਾਬ ਮੈਂ ਜਿਹੜਾ ਦਿੱਤਾ ਤੁਸੀਂ ਉਹ ਸੁਣਦੇ ਹੀ ਨਹੀਂ ਨਾ। ਨਹੀਂ ਨਹੀਂ, ਮੈਂ ਸੁਣਿਆ ਕਿ ਵੀ ਜੀ ਇਹਨਾਂ ਸਰਕਾਰ ਨੂੰ ਕਾਰਵਾਈ ਕਰਨੀ, ਕਿਉਂਕਿ ਇਹਦਾ ਮੈਂ ਤਾਂ ਸਵਾਲ ਇਸ ਕਰਕੇ ਕੀਤਾ ਸੀਗਾ, ਮਿਲ ਮਾਫੀਆ ਪੈਦਾ ਕਦੋਂ ਹੋਇਆ? ਪਹਿਲਾਂ ਮੇਰੀ ਜਿਹੜੀ ਗੱਲ ਹੈ ਨਾ ਉਹ ਸੁਣ ਲਓ। ਚਲੋ ਤੁਸੀਂ ਆਪਦਾ ਮੇਲਾ ਦਾ ਸਵਾਲ, ਕਿਸਾਨਾਂ ਦੀ ਗੱਲ ਕਰ ਲਈ ਮੈਂ ਮਾਫੀ ਪਾਸ ਹੁਣ ਕਰਤਾ। ਮੈਂ ਇਹ ਬੇਨਤੀ ਕਰਦੇ ਆ ਕਿ ਜੇ ਮੰਨ ਲਓ ਜਿੰਨਾ ਲੋੜ ਪੈਂਦੀ ਹੈ ਸਬਸਿਡੀ ਦੇਣ ਦੀ, 20 ਰੁਪਏ ਕੇਂਦਰ ਦੀ ਸਰਕਾਰ ਨੇ ਅਨਾਊਂਸ ਕੀਤੀ ਸੀ, ਜਿਹੜੀ ਕਿ ਉਹ ਸਰਕਾਰ ਨੇ ਅੱਜ 5 ਰੁਪਏ ਹੋਰ ਪਾ ਕੇ ਅੱਗੇ ਪਾਸ ਆਨ ਕੀਤੀ ਹੈ ਇੱਕ। ਪਰ ਜਿਹੜੀ ਗੱਲ ਮੈਂ ਜਿੱਥੋਂ ਸ਼ੁਰੂ ਕਰਨੀ ਚਾਹੁੰਦਾ ਸੀ, ਐਵੇਂ ਟੋਕਾ ਟਾਕੀ ਕਰਕੇ ਆਪਾਂ ਹੋਰ ਪਾਸੇ ਨੂੰ ਗੱਲ ਲੈ ਜਾਂਦੇ ਹਾਂ ਕਿ ਸਰਕਾਰ ਜਿਹੜੀ ਹੈ ਉਹ ਬਣੀ ਕਿਹੜੇ ਨਾਰੇ ਤੇ ਸੀ ਕਿ ਕਰਜ਼ਾ ਕੁਰਕੀ ਖਤਮ ਅਤੇ ਫਸਲ ਦੀ ਪੂਰੀ ਰਕਮ। ਅੱਜ ਇੱਕ ਸਾਲ ਬਾਅਦ ਸਾਰੇ ਪੰਜਾਬ ਦੀਆਂ ਸੜਕਾਂ ਬੰਦ ਕਰਨ ਤੋਂ ਬਾਅਦ ਸਰਕਾਰ ਨੇ 100 ਕਰੋੜ ਰੁਪਏ ਜਾਰੀ ਕਰਨ ਨੂੰ ਕਿਹਾ ਹੈ, ਹਲੇ ਸਿਰਫ 25 ਕਰੋੜ ਜਾਰੀ ਹੋਏ ਆ, ਜੇ ਮੈਂ ਗਲਤ ਨਾ ਹੋਵਾਂ, ਹੋ ਸਕਦਾ ਵੱਧ ਘੱਟ ਹੋ ਗਏ ਹੁਣ, ਪਰ ਚਲੋ 25 ਹੋ ਜਾਣ, 50 ਹੋ ਜਾਣ ਜਾਂ 100 ਵੀ ਹੋ ਜਾਵੇ, 92 ਫਿਰ ਸਰਕਾਰ ਦਾ ਰਹਿੰਦਾ, 225 ਪ੍ਰਾਈਵੇਟ ਵਾਲਿਆਂ ਦਾ ਰਹਿੰਦਾ। ਸਾਲ ਬਾਅਦ ਜਿਹੜੀ ਫਸਲ ਵੇਚੀ ਆ ਉਹਦੇ ਪੈਸੇ ਨਹੀਂ ਮਿਲੇ, ਅਗਲੀ ਆਉਣ ਵਾਲੀ ਦਾ ਪ੍ਰਬੰਧ ਕੋਈ ਨਹੀਂ, ਜਿਹੜੀਆਂ ਅੱਜ ਮੀਟਿੰਗਾਂ ਕਰਕੇ ਪ੍ਰਾਈਵੇਟ ਮਿੱਲਾਂ ਨਾਲ ਸਮਝੌਤਾ ਕੀਤਾ 25 ਰੁਪਈਏ ਦੇ ਕੇ ਅਤੇ ਉਹਨਾਂ ਨੂੰ ਚਾਲੂ ਕਰਾਉਣ ਦੀ ਗੱਲ ਕੀਤੀ, ਇਹ ਕੰਮ 3 ਮਹੀਨੇ ਪਹਿਲਾਂ ਕਿਉਂ ਨਹੀਂ ਹੋ ਸਕਦਾ ਸੀ ਜਦੋਂ ਪਤਾ ਵੀ ਫਸਲ ਆਉਣੀ ਹੈ? ਸਾਡੇ ਵੇਲੇ 50 ਰੁਪਏ ਸਰਕਾਰ ਜਿਹੜੀ ਆ ਉਹ ਕੋਲੋਂ ਦਿੰਦੀ ਸੀਗੀ ਸਬਸਿਡੀ ਇਸ ਗੱਲ ਦੀ, ਅੱਜ ਜੇ 25 ਰੁਪਏ ਸਰਕਾਰ ਨੇ ਦਿੱਤੇ ਵੀ ਹੈ ਸੈਂਟਰ ਦੇ 'ਚੋਂ 20 ਰੁਪਈਏ ਦਿੰਦਾ ਅਤੇ 5 ਰੁਪਏ ਇਹਨਾਂ ਨੇ ਕੋਲੋਂ ਪਾ ਕੇ ਦਿੱਤੇ, ਸਾਡਾ ਗੁਆਂਢੀ ਸੂਬਾ ਹਰਿਆਣਾ ਹੈ ਉਹ 330 ਰੁਪਏ ਖਰੀਦ ਰਿਹਾ, ਯੂਪੀ ਹੈ 325 ਖਰੀਦ ਰਿਹਾ, ਇਹ 310 ਖਰੀਦ ਰਹੇ ਆ। ਪਹਿਲੀ ਗੱਲ ਤਾਂ ਅਸੀਂ ਉਹ ਸੂਬਿਆਂ ਤੋਂ ਕਿੰਨਾ ਪਿੱਛੇ ਰੇਟ ਹੈਗੇ ਆ, ਦੂਜਾ ਜਿਹੜਾ ਹੈਗਾ ਸਬਸਿਡੀ ਆਪਦੇ ਕੋਲੋਂ ਦੇਣ ਦੀ ਬਜਾਏ ਸਿਰਫ ਸੈਂਟਰ ਵਾਲੇ 20 ਰੁਪਈਏ ਪਾ ਕੇ ਅਤੇ 5 ਰੁਪਏ ਕੋਲੋਂ ਪਾ ਕੇ, ਉਹ ਵੀ ਅੱਜ ਬਹੁਤ ਸਾਰੇ ਕਿਸਾਨਾਂ ਨੇ, ਕਈਆਂ ਨੇ ਤਾਂ ਗੰਨਾ ਵਾਹੁਣ ਦੀ ਵੀ ਤਿਆਰੀ ਕਰ ਲਈ ਔਰ ਵਾਹ ਵੀ ਦਿੱਤਾ, ਕਈ ਜਗ੍ਹਾ ਪ੍ਰੋਟੈਸਟ ਦੀ ਦੇ ਕਰਕੇ ਅੱਗ ਵੀ ਲਾਈ ਹੈ। ਇਸ ਕਰਕੇ ਮੈਂ ਸਮਝਦਾ ਕਿ ਸਰਕਾਰ ਜਿਹੜੇ ਮਨਸੂਬੇ ਜਾਂ ਜਿਹੜੇ ਨਾਰੇ ਲਾ ਕੇ ਬਣੀ ਸੀ ਉਹਦੇ ਮੁਤਾਬਕ ਕੰਮ ਜਿਹੜੀ ਹੈ ਉਹ ਕਿਸਾਨਾਂ ਦੀ ਇੱਛਾ ਦੇ ਮੁਤਾਬਕ ਨਹੀਂ ਪੂਰਾ ਕਰ ਰਹੀ। ਠੀਕ ਹੈ, ਅੱਛਾ ਮੈਨੂੰ ਇੱਕ ਸਵਾਲ ਦਾ ਹੋਰ ਜਵਾਬ ਦਿਓ ਤੁਸੀਂ, ਤੁਸੀਂ ਹੁਣ ਆਪਦਾ ਜਿਹੜਾ ਅੱਗੇ ਤੁਸੀਂ ਕਿਹਾ ਸੀ ਅਗਲਾ ਸੰਘਰਸ਼ ਅਸੀਂ ਦੱਸਾਂਗੇ, ਤੁਹਾਡਾ ਸੰਘਰਸ਼ ਹੁਣ ਕੈਂਸਲ ਹੋ ਗਿਆ? ਦੇਖੋ ਦੋ ਗੱਲਾਂ, ਕੱਲ ਕੋਰ ਕਮੇਟੀ ਦੀ ਮੀਟਿੰਗ ਰੱਖੀ ਹੈ, ਇੱਕ ਵਾਰੀ ਪ੍ਰਾਈਵੇਟ ਮਿੱਲਾਂ ਚਾਲੂ ਹੋਈਆਂ, ਸਰਕਾਰ ਦੇ ਕੀ ਫੈਸਲੇ ਤੁਰੰਤ ਬਣਦੇ ਆ ਜਾਂ ਕੀ ਇਹਨਾਂ ਦੀ ਵਿਜੀਬਿਲਟੀ ਬਣਦੀ ਹੈ ਕਿ ਵਾਕਈ ਕਿੰਨੇ ਦਿਨਾਂ 'ਚ ਪੈਸੇ ਦੇ ਦੇਣਗੇ, ਜੇ ਕਿਸਾਨਾਂ ਦਾ ਪੈਸਾ ਪੂਰਾ ਮਿਲ ਜੇ ਔਰ ਪੂਰਾ ਭਾਅ ਮਿਲ ਜੇ ਸਾਰੀਆਂ ਮਿੱਲਾਂ ਚੱਲ ਪੈਣ ਤਾਂ ਚੰਗੀ ਗੱਲ ਹੈ, ਫਿਰ ਕੀ ਲੋੜ ਰਹਿ ਜਾਂਦੀ ਸੰਘਰਸ਼ ਦੀ? ਪਰ ਜੇ ਹਾਲੇ ਤੀਕ ਸਿਰਫ ਐਲਾਨਾਂ ਤੱਕ ਹੀ ਸੀਮਤ ਰਹੇ ਅਤੇ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ, ਜਿਵੇਂ ਦੇਖੋ ਮੈਂ ਇੱਕ ਗੱਲ ਕਹਾਂ, ਅੱਜ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰੀਆਂ ਪਾਰਟੀਆਂ ਦੇ ਕਿਸਾਨ ਜਿਹੜੇ ਉਹ ਸੜਕਾਂ 'ਤੇ ਸੀ, ਕਿਉਂਕਿ ਜੇ ਕਿਸਾਨ ਮਰ ਰਿਹਾ ਵਿਚਾਰਾ ਤਾਂ ਉਹ ਕਰੂਗਾ ਕੀ, ਹੋਰ ਕੋਈ ਰਸਤਾ ਹੀ ਨਹੀਂ ਇਸ ਗੱਲ ਕਰਕੇ, ਇਸ ਕਰਕੇ ਅਸੀਂ ਇਹਨੂੰ ਪਾਰਟੀਬਾਜ਼ੀ 'ਚ ਵੀ ਪਾਉਣਾ ਨਹੀਂ ਚਾਹੁੰਦੇ, ਪਰ ਨਲਾਇਕੀ ਸਰਕਾਰ ਦੀ ਜਾਂ ਸਰਕਾਰ ਦੇ ਨੁਮਾਇੰਦਿਆਂ ਦੀ ਕਿਤੇ ਨਾ ਕਿਤੇ ਜ਼ਰੂਰ ਹੈਗੀ ਜਿਹੜਾ ਲੇਟ ਹੋਇਆ। ਇਕਬਾਲ ਸਿੰਘ, ਇਹ ਮਿੱਲ ਮਾਫੀ ਵਾਲਾ ਸਵਾਲ ਤੁਹਾਡਾ? ਦੇਖੋ ਜੀ, KP ਸਿੰਘ ਜੀ, ਮਿੱਲ ਮਾਫੀਆ ਤਾਂ ਹੈਗਾ, ਇਹ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਪਰ ਇਹ ਪੈਦਾ ਕਿਵੇਂ ਹੁੰਦਾ? ਜਦੋਂ ਤੁਸੀਂ ਆਪਣੇ ਅਦਾਰਿਆਂ ਨੂੰ ਫੇਲ ਕਰ ਦਿੰਦੇ ਤਾਂ ਇੱਕ ਚੁੰਗਲ 'ਚ ਫਸ ਜਾਂਦਾ ਕਿਸਾਨ, ਜਾ ਕੇ ਉੱਥੋਂ ਫਿਰ ਨਿਕਲ ਨਹੀਂ ਪਾਉਂਦਾ, ਨਾ ਸਰਕਾਰਾਂ ਆਪਣੀਆਂ ਉਹਦੀ ਹੈਲਪ ਕਰਦੀਆਂ ਵੀ ਉੱਥੋਂ ਕਿਵੇਂ ਕੱਢਣਾ। ਸ਼ੂਗਰ ਕੇਨ ਐਕਟ 'ਚ ਅਮੈਂਡਮੈਂਟ ਕਰਨੀਆਂ ਚਾਹੀਦੀਆਂ ਇਹਨਾਂ ਨੂੰ ਤਾਂ ਕਿ ਮਾਫੀਆ ਦੇ ਚੁੰਗਲ 'ਚ ਨਾ ਫਸੇ ਕਿਸਾਨ। ਅਤੇ ਇਹ ਤਾਂ ਮੈਨੂੰ ਇੱਦਾਂ ਲੱਗ ਰਿਹਾ ਸਰਕਾਰ ਦਾ ਜੋ ਸਿਸਟਮ ਚੱਲ ਰਿਹਾ ਨਾ, ਵੀ 10 ਸਾਲ ਜਿਹੜਾ ਕੈਪਟਨ ਸਾਹਿਬ ਨੂੰ ਸੱਤਾ ਤੋਂ ਬਾਹਰ ਰੱਖਿਆ ਨਾ, ਉਹਦਾ ਬਦਲਾ ਲੈ ਰਿਹਾ ਹੈ, ਚਾਹੇ ਮੁਲਾਜ਼ਮ ਹੋਣ, ਚਾਹੇ ਕਿਸਾਨ ਹੋਣ, ਚਾਹੇ ਹੋਰ ਕੋਈ ਜਥੇਬੰਦੀ ਹੋਵੇ, ਮਤਲਬ ਨਾ ਰੋਲ ਕੇ ਰੱਖਤਾ ਪੰਜਾਬ ਨੂੰ 2 ਸਾਲ 'ਚ। ਸਰਕਾਰ ਨਾਂ ਦੀ ਚੀਜ਼ ਕਿਤੇ ਨਹੀਂ ਦਿਖਦੀ, ਕੈਬਨਿਟ ਬੈਠਦੀ ਹੈ ਉੱਠ ਜਾਂਦੀ ਹੈ, ਬੈਠਦੀ ਉੱਠ ਜਾਂਦੀ, ਉਹਦੇ 'ਚੋਂ ਕੀ ਨਿਕਲਦਾ ਕਿਸੇ ਨੂੰ ਪਤਾ ਨਹੀਂ ਲੱਗਦਾ, ਮੀਡੀਆ ਨੂੰ ਵੀ ਨਹੀਂ ਪਤਾ ਲੱਗਦਾ, ਮੀਡੀਆ ਭੱਜ ਭੱਜ ਕੇ ਕਾਰਾਂ 'ਚ ਪੁੱਛਦਾ ਵੀ ਕੀ ਅੱਜ ਹੋਇਆ, ਬਸ ਉਹ 2 ਗੱਲਾਂ ਕਰਕੇ ਕਾਰ ਭਜਾ ਕੇ ਲੈ ਜਾਂਦੇ। ਮਤਲਬ ਹਾਲਾਤ ਤੁਸੀਂ ਦੇਖੋ ਵੀ ਸਰਕਾਰ ਦੇ ਹੋਏ ਹੋਏ ਕੀ ਹੈ। ਤੁਸੀਂ 447 ਕਰੋੜ ਰੁਪਈਆ ਬਕਾਇਆ ਸੀਗਾ, ਉਹਦੇ 10-20 ਕਰੋੜ ਚਰਨਜੀਤ ਬਾਈ ਜੀ ਨੇ ਦੱਸਿਆ ਵੀ ਉਹ ਰਿਲੀਜ਼ ਕਰਿਆ ਇਹਨਾਂ ਨੇ, ਬਾਕੀ ਖੜ੍ਹਾ ਹੈ ਅਤੇ ਜ਼ਿਆਦਾ ਪ੍ਰਾਈਵੇਟ ਮਿੱਲਾਂ ਵੱਲ ਖੜ੍ਹਾ। ਉਹਨਾਂ ਤੋਂ ਪਹਿਲਾਂ ਤੁਸੀਂ ਬੈਂਕ ਗਰੰਟੀਆਂ ਲਓ ਤਾਂ ਅਗਲੀ ਪੜ੍ਹਾਈ ਵਾਸਤੇ ਉਹਨਾਂ ਨੂੰ ਕਰੋ, ਅਲਾਓ ਕਰੋ। ਇਸ ਕਰਕੇ ਪੰਜਾਬ ਦੇਖੋ ਐਗਰੀਕਲਚਰ ਸਟੇਟ ਹੈ, ਜੇ ਇਹਨੂੰ ਆਪਾਂ ਨਹੀਂ ਧਿਆਨ ਕਰੂੰਗੇ, ਤੁਸੀਂ ਡਿਵੈਲਪਮੈਂਟ ਘਰ ਘਰ ਰੁਜ਼ਗਾਰ ਦੀ ਗੱਲ ਕਰੇ, ਰੁਜ਼ਗਾਰ ਤੁਸੀਂ ਖੋਈ ਜਾਂਦੇ, ਇੱਦਾਂ ਨਹੀਂ ਹੋਣਾ ਹੈਗਾ, ਤੁਸੀਂ ਇਹਦੇ ਬਾਰੇ ਸੋਚੋ। ਠੀਕ ਹੈ, ਤੁਹਾਡਾ ਪੁਆਇੰਟ ਆ ਗਿਆ। ਇੱਕ ਛੋਟਾ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਊਗਾ। ਹੁਣ
ਉਹਨਾਂ ਦਾ ਰੁੱਖ ਕਰਨਾ ਬਣਦਾ ਹੈਗਾ ਜਿਹੜੇ ਅਸਲ ਵਿੱਚ ਲੜਾਈ ਲੜ ਰਹੇ ਹੈਗੇ ਆ। ਸਿਆਸਤ ਹੈ ਜਿਹੜੀ ਉਹ ਆਪਦੇ ਤਰੀਕੇ ਨਾਲ ਇਸ ਸਾਰੇ ਮਸਲੇ ਨੂੰ ਦੇਖਦੀ ਪਈ ਹੈਗੀ ਹੈ, ਪਰ ਕਿਸਾਨਾਂ ਲਈ ਗੰਨਾ ਕੋੜਾ ਇਸ ਵਾਰ ਨਹੀਂ ਹੋਇਆ ਗਾ, ਇਹ ਕਈ ਦਹਾਕਿਆਂ ਤੋਂ ਹੁੰਦਾ ਆ ਰਿਹਾ। ਜਦੋਂ ਕਿਸਾਨ ਸੜਕਾਂ 'ਤੇ ਉਤਰਦੇ ਆ, ਜਦੋਂ ਕਿਸਾਨ ਉੱਥੇ ਰੋਂਦੇ ਹੈਗੇ ਆ, ਉਦੋਂ ਸਰਕਾਰਾਂ ਕਿਉਂ ਜਾਗਦੀਆਂ ਹੈਗੀਆਂ, ਸਵਾਲ ਇਹ ਹੈਗਾ। ਇੱਕ ਕਿਸਾਨ ਨੇ ਬੜੀ ਖੂਬਸੂਰਤ ਗੱਲ ਕਹੀ ਅਤੇ ਮੈਂ ਸਮਝ 'ਤੇ ਜ਼ਰੂਰ ਗੱਲ ਕਹਿਣੀ ਚਾਹੂੰਗਾ ਕਿ ਉਹ ਉਸ ਕਿਸਾਨ ਨੇ ਕਿਹਾ ਕਿ ਅਸੀਂ ਖੁਦਕੁਸ਼ੀ ਨਹੀਂ ਕਰਾਂਗੇ, ਅਸੀਂ ਮਰਾਂਗੇ ਤਾਂ ਸੜਕ 'ਤੇ ਮਰਾਂਗੇ, ਸਰਕਾਰ ਜੋ ਕਰਨੀ ਕਰਨਾ ਕਰ ਲਵੇ, ਪਰ ਅਸੀਂ ਸਰਕਾਰ ਨੂੰ ਹੁਣ ਇਸ ਤਰੀਕੇ ਨਾਲ ਨਹੀਂ ਜਾਣ ਦੇਵਾਂਗੇ, ਆਡਾ ਲਾਵਾਂਗੇ, ਕਿਸਾਨਾਂ ਨੇ ਕਿਹਾ। ਬ੍ਰੇਕ ਤੋਂ ਵਾਪਸ ਆਵਾਂਗੇ ਕਿ ਗੰਨਾ ਕਾਸ਼ਤਕਾਰਾਂ ਦੀਆਂ ਮੁਸ਼ਕਲਾਂ 'ਤੇ ਕਿਹੜੀ ਤੇ ਡਰਾਮਾ ਕਰ ਰਹੀ ਹੈ। ਮੇਹਰ ਸਿੰਘ ਥੇੜੀ ਸਾਹਿਬ, ਸਿਆਸਤ ਤੋਂ ਮੈਂ ਟਿੱਪਣੀਆਂ ਲੈ ਲਈਆਂ ਹੈਗੀਆਂ, ਸਵਰਾਜ ਇੰਡੀਆ ਤੋਂ ਵੀ ਲੈਣੀ ਟਿੱਪਣੀ। ਥੇੜੀ ਸਾਹਿਬ, ਸਰਕਾਰ ਨੇ ਜੋ ਹੁਣ ਕੀਤਾ ਇਹ ਲੇਟ ਕਰਤਾ, ਉਹ ਸਾਰੇ ਕਹਿ ਰਹੇ ਆ, ਦਰੁਸਤ ਕਰਤਾ ਕਿ ਨਹੀਂ ਕਰਤਾ? ਦੇਖੋ ਜੀ, ਜਿਹੜੀ ਚੀਜ਼ ਅੱਜ ਹੋਈ ਹੈ ਇਹ 15 ਦਿਨ ਪਹਿਲਾਂ ਵੀ ਹੋ ਸਕਦੀ ਸੀ। ਜਦੋਂ ਕੋਆਪਰੇਟਿਵ ਮਿੱਲ ਹੈ, ਰੰਧਾਵਾ ਸਾਹਿਬ ਨੇ ਜਾ ਕੇ ਮਿੱਲਾਂ 'ਚ ਆਪ ਸ਼ੁਰੂਆਤ ਕਰਾਈ ਹੈ, ਲਗਭਗ 18 ਤੋਂ 20 ਥਾਈਂ ਉਹ ਮਿੱਲਾਂ ਚੱਲ ਗਈਆਂ, ਅਤੇ ਜਿਹਨਾਂ ਮਿੱਲਾਂ ਨੇ ਕ੍ਰੈਸ਼ਿੰਗ 30% ਕਰਨੀ ਹੈ ਕੋਆਪਰੇਟਿਵ ਨੇ, ਜਿਹਨਾਂ ਮਿੱਲਾਂ ਨੇ 70% ਗੰਨਾ ਪੀੜਨਾ, ਉਹਨਾਂ ਬੰਨੀ ਕਿਸਾਨ ਸਰਕਾਰ ਦਾ ਧਿਆਨ ਹੀ ਕੋਈ ਨਹੀਂ, ਉਹ ਸੁੱਤੀ ਕਿਉਂ ਪਈ ਜਾਈ ਸਰਕਾਰ? ਜਿੱਥੇ ਗੰਨਾ ਵੱਧ ਹੈ ਉਹ ਮਿੱਲਾਂ ਅੱਗੇ ਪਹਿਲਾਂ ਚੱਲਦੀਆਂ ਹਰ ਸੀਜ਼ਨ ਦੇ ਵਿੱਚ, ਤਾਂ ਇਸ ਸਾਲ ਵੀ ਪਹਿਲਾਂ ਚਲਾਉਣੀਆਂ ਚਾਹੀਦੀਆਂ ਸੀ। ਸਿਰਫ ਰੁਪਈਆ 35 ਰੁਪਏ ਦੇ ਗੇੜ ਦੇ ਵਿੱਚ ਜੱਟ ਪੀੜਿਆ ਗਿਆ ਪੰਜਾਬ ਦਾ, ਇਸ ਕੀ ਗੰਨਾ ਕਾਸ਼ਤਕਾਰ ਹੈ ਜਿਹੜਾ, ਜਿਹੜੇ 25 ਰੁਪਏ ਅੱਜ ਦਿੱਤੇ ਆ ਮਿੱਲਾਂ ਤੋਂ 10 ਦਵਾਏ ਆ, ਜੇ ਉਹ ਅੱਜ ਤੋਂ 15 ਦਿਨ ਪਹਿਲਾਂ ਵੀ ਇਹ ਫੈਸਲਾ ਹੋ ਸਕਦਾ ਸੀ। ਜਿਹੜੇ ਲੋਕਾਂ ਨੇ ਗੰਨਾ ਪੱਟ ਕੇ ਕਣਕ ਬੀਜਣੀ ਹੈ, ਉਹ ਕਦੋਂ ਗੰਨਾ ਉਹਨਾਂ ਦਾ, ਅਜੇ ਮਿੱਲਾਂ ਚੱਲਣੀ ਹੈ, ਕਈ ਤਰੀਕ ਨੂੰ ਚੱਲਣਗੀਆਂ ਅਜੇ ਪਤਾ ਨਹੀਂ ਕਦੋਂ। ਸਰਕਾਰ ਨੇ ਕਿਹਾ ਤੁਰੰਤ ਆਰਡਰ ਕਰਤੇ, ਅਸੀਂ ਤੁਰੰਤ ਕਹਿਤਾ, ਸਰਕਾਰ ਕਹਿੰਦੀ ਹੈ ਦੇਖੋ 2-4 ਦਿਨ ਤਾਂ ਉਹਨਾਂ ਨੇ ਫਿਰ ਵੀ ਲਾਉਣੇ ਆ ਮਿੱਲਾਂ। ਉਹ ਜੇ ਇੱਕ ਪਰਚੀ ਕਿਸੇ ਕਿਸਾਨ ਨੂੰ ਆ ਵੀ ਗਈ ਤਾਂ ਉਹ 1 ਕਨਾਲ ਜਾਂ 2 ਕਨਾਲਾਂ ਦੀ ਕਣਕ ਬੀਜ ਦੂਗਾ, ਬਾਕੀ ਕਿੱਥੇ ਜਾਊ? ਜੇ ਅੱਜ ਤੋਂ 15 ਦਿਨ ਮਿੱਲਾਂ ਪਹਿਲਾਂ ਚੱਲੀਆਂ ਹੁੰਦੀਆਂ ਜਿਸ ਤਰ੍ਹਾਂ ਕੋਆਪਰੇਟਿਵ ਚੱਲ ਗਈ ਹੈ, ਤਾਂ ਗੰਨਾ ਕਾਸ਼ਤਕਾਰ ਆ ਜਿਹੜੇ ਉਹ ਬਚ ਸਕਦੇ ਸੀ। ਇਹ ਕਿਸਾਨ ਦਾ ਇਹ ਨੂੰ ਨਿਰਾ ਨਹੀਂ, ਇਹ ਤਾਂ ਕਿਸਾਨ ਬੰਨੀ ਦਾ, ਇਹ ਸਰਕਾਰ ਦਾ ਧਿਆਨ ਹੀ ਕੋਈ ਨਹੀਂ ਹੈਗਾ। ਨਹੀਂ, ਇਹ ਗੰਨਾ ਕਾਸ਼ਤਕਾਰ ਹੈ ਥੇੜੀ ਸਾਹਿਬ, ਗੰਨਾ ਕਾਸ਼ਤਕਾਰ ਪਹਿਲੀ ਵਾਰੀ ਪਰੇਸ਼ਾਨ ਹੋਇਆ? ਇਹ ਦੇਖੋ, ਜਿੰਨਾ ਇਤਕੀ ਪਰੇਸ਼ਾਨ ਹੋਇਆ ਉਨਾ ਪਹਿਲਾਂ ਕਦੇ ਨਹੀਂ ਹੋਇਆ। ਜਿੱਦਣ ਦੀਆਂ ਮੇਲਾਂ ਲੱਗੀਆਂ, ਮੇਰਾ ਖਿਆਲ ਹੈ, ਮੈਂ ਆਪ ਬਹੁਤ ਗੰਨਾ ਬੀਜਦਾ, ਬਹੁਤ ਗੰਨਾ ਸਿੱਟਿਆ, ਪਰ ਜਿੰਨਾ ਇਸ ਸਾਲ ਗੰਨੇ ਵਾਲੇ ਦੁਖੀ ਹੋਏ ਆ, ਇੰਨੇ ਅੱਗੇ ਕਦੇ ਨਹੀਂ ਹੋਏ, ਇੰਨੇ ਅੱਗੇ ਕਦੇ, ਕਿਉਂਕਿ 70% ਗੰਨਾ ਪੀੜਨ ਵਾਲੀਆਂ ਮਿੱਲਾਂ ਹੀ ਨਹੀਂ ਅਜੇ ਚਾਲੂ ਕੀਤੀਆਂ, ਤਾਂ ਕਿਸਾਨ ਇਹਦੇ ਨਾਲ ਵੱਧ ਪਰੇਸ਼ਾਨ ਕੀ ਹੋ ਜੀ? ਮਿੱਲਾਂ 70% ਕਰਦੀਆਂ ਤੇ ਸਰਕਾਰੀ ਮਿੱਲਾਂ 30%, ਸਰਕਾਰੀ 9 ਮਿੱਲਾਂ 30 ਕਰਦੀਆਂ, ਇੱਥੇ ਵੀ ਨਿਲੈਕੀ ਸਰਕਾਰਾਂ ਦੀ ਹੈ, 7 ਮਿੱਲਾਂ ਪ੍ਰਾਈਵੇਟ 70% ਪੀੜਦੀਆਂ, 9 ਮਿੱਲਾਂ ਕੋਆਪਰੇਟਿਵ ਆ ਜਿਹੜੀਆਂ ਉਹ 30% ਪੀੜਦੀਆਂ। ਠੀਕ ਹੈ, ਗੁਰਦਾਰ ਸਾਹਿਬ, ਇਸ ਪਾੜੇ ਦਾ ਜਵਾਬ ਦੇ ਸਕਦੇ ਤੁਸੀਂ? ਸਰਕਾਰੀ ਅਤੇ ਨਿੱਜੀ ਮਿੱਲਾਂ ਜਿਹੜਾ ਪਾੜਾ ਹੈਗਾ, ਮੈਂ ਉਹ ਪਾੜਾ ਤਾਂ ਬਾਅਦ 'ਚ ਲੈ ਲੂੰਗਾ ਕਿ ਕਿੰਨਾ ਭਾਅ ਮਿਲਣਾ ਚਾਹੀਦਾ, ਜਿਹੜਾ ਆਹ ਪਾੜਾ ਹੈਗਾ ਸਰਕਾਰੀ ਅਤੇ ਨਿੱਜੀ ਮਿੱਲਾਂ ਦਾ, ਟਕਰਾਅ ਅਸਲ ਵਿੱਚ ਇਹੀ ਹੈ। ਜੇ ਤੁਸੀਂ ਦੱਸਦੇ ਹੋ ਤਾਂ ਮੈਂ ਇੱਕ ਖਬਰ ਦਿਖਾ ਸਕਦਾ? ਹਾਂ, ਦਿਖਾ ਦਿਓ। ਇੱਕ ਖਬਰ ਇਹ ਕਹਿੰਦੀ ਹੈ ਕਿ ਪ੍ਰਾਈਵੇਟ ਗੰਨਾ ਮਿੱਲਾਂ ਦਾ ਮਿੱਲਾਂ 'ਤੇ ਕਿਸਾਨਾਂ ਦੇ 192 ਕਰੋੜ ਰੁਪਏ ਬਕਾਇਆ ਅਤੇ ਸਰਕਾਰ ਦੇ 223 ਕਰੋੜ ਰੁਪਏ ਬਕਾਇਆ। ਖਬਰ ਅੱਗੇ ਇਹ ਵੀ ਕਹਿੰਦੀ ਹੈ ਕਿ ਸਰਕਾਰ ਨੇ 7 ਪ੍ਰਾਈਵੇਟ ਸ਼ੂਗਰ ਮਿੱਲੋਂ ਸੇ 223 ਕਰੋੜ ਰੁਪਏ ਵਸੂਲਣੇ ਕੀ ਸਿਫਾਰਿਸ਼ ਕਰਦੀ ਹੈ। ਮਤਲਬ ਸਰਕਾਰ ਦਾ ਜੇ ਮਿੱਲਾਂ 'ਤੇ ਬਕਾਇਆ ਹੈ ਤਾਂ ਸਿਫਾਰਿਸ਼ ਕਰਨ ਦਾ ਕੀ ਮਤਲਬ ਹੈ? ਆਦੇਸ਼ ਕਿਉਂ ਨਹੀਂ? ਜਿਹੜਾ ਸਵਾਲ ਤੁਸੀਂ ਪਹਿਲਾਂ ਪੁੱਛ ਰਹੇ ਸੀ, ਮਾਫੀਆ ਹੈ ਕਿ ਨਹੀਂ ਹੈ? ਮਾਫੀਆ ਕੋਈ ਇੰਨਾ ਵਿਜ਼ੀਬਲ ਨਹੀਂ ਹੁੰਦਾ। ਮਾਫੀਆ ਰਾਜਨੀਤਿਕ ਤੌਰ 'ਤੇ ਉਹੀ ਹੁੰਦਾ ਹੈ ਜਿੱਥੇ ਸਰਕਾਰਾਂ ਉਹਦੇ ਖਿਲਾਫ਼ ਹੱਥ ਪਾਉਣ ਤੋਂ ਬਚਦੀਆਂ ਹੋਣ, ਹੱਥ ਰੋਕਦੀ ਹੋਵੇ ਕਿ ਕਿਸਾਨਾਂ 'ਤੇ ਇੰਨਾ ਹੀ ਕਰਜ਼ਾ ਬਕਾਇਆ ਹੋਵੇ ਅਤੇ ਬੈਂਕ ਹੋਣ, ਕੋਆਪਰੇਟਿਵ ਸੁਸਾਇਟੀਜ਼ ਹੋਣ ਜਾਂ ਦੂਜੀ ਸੰਸਥਾਵਾਂ ਹੋਣ, ਪ੍ਰਾਈਵੇਟ ਆੜਤੀਆ ਹੋਵੇ, ਉਹ ਕੀ ਕਰੇਗਾ? ਇਹ ਸਾਰੇ ਹਾਲਤ ਦੇ ਵਿੱਚ ਅਸੀਂ ਜੇ ਵੇਖੀਏ, ਕਿਤੇ ਨਾ ਕਿਤੇ ਗੰਨਾ ਉਤਪਾਦਕ ਜਿਹੜੇ ਹੈਗੇ ਉਹਨਾਂ ਨਾਲ ਉਹੀ ਕੁਛ ਹੋ ਰਿਹਾ ਜੋ ਦੇਸ਼ ਭਰ ਦੇ ਕਿਸਾਨਾਂ ਨਾਲ ਹੋ ਰਿਹਾ। ਇਹ ਜ਼ਰੂਰੀ ਹੈ ਕਿ ਗੰਨਾ ਦੇ ਉਤਪਾਦਕਾਂ ਨਾਲ ਹੁਣ ਜਿਹੜਾ ਗੰਨਾ ਜਿਹੜੇ ਉਤਪਾਦਨ ਕਰਦੇ ਨੇ ਉਹਨਾਂ ਨਾਲ ਜਿਹੜਾ ਪੰਜਾਬ ਦੇ ਵਿੱਚ ਹੋ ਰਿਹਾ, ਜੇ ਆਪਾਂ ਉਹਦੀ ਗੱਲ ਕਰੀਏ, ਪਰ ਇਹਦੇ ਨਾਲ ਹੀ ਮੈਂ ਇਹ ਕਹਿਣਾ ਚਾਹੁੰਦਾ ਕਿ ਪੂਰੇ ਦੇਸ਼ ਦੇ ਕਿਸਾਨਾਂ ਦੀ ਲੜਾਈ ਦੇ ਸੰਦਰਭ ਦੇ ਵਿੱਚ ਜੇ ਇਹਨੂੰ ਵੇਖਾਂਗੇ ਤਾਂ ਫਿਰ ਜ਼ਿਆਦਾ ਬਿਹਤਰ ਸਮਝ ਪਾਵਾਂਗੇ। ਪੂਰੇ ਦੇਸ਼ ਦੇ ਵਿੱਚ ਲੜਾਈ ਕੀ ਹੈ? ਫਸਲ ਦਾ ਪੂਰਾ ਦਾਮ ਮਿਲੇ, ਇਸ ਗੱਲ ਨੂੰ ਲੈ ਕੇ ਬਿੱਲ ਸੰਸਦ ਦੇ ਵਿੱਚ ਪੈਂਡਿੰਗ ਹੈ। ਰਾਹੁਲ ਗਾਂਧੀ ਕਾਂਗਰਸ ਪਾਰਟੀ ਦੇ ਜਿਹੜੇ ਲੀਡਰ ਨੇ ਉਹ 30 ਨਵੰਬਰ ਨੂੰ ਦਿੱਲੀ ਦੇ ਸੰਸਦ ਮਾਰਗ 'ਤੇ ਆ ਕੇ ਕਿਸਾਨਾਂ ਦੀ ਰੈਲੀ ਦੇ ਵਿੱਚ ਕਹਿੰਦੇ ਨੇ ਕਿ ਅਸੀਂ ਲੋੜ ਪਈ ਤਾਂ ਜ਼ਰੂਰੀ ਸੰਸ਼ੋਧਨ ਕਰਾਂਗੇ ਕਾਨੂੰਨ ਦੇ ਵਿੱਚ। ਇੱਕ ਪਾਸੇ ਬਿੱਲ ਦਾ ਸਪੋਰਟ ਵੀ ਕਰਦੇ ਨੇ, ਅਕਾਲੀ ਦਲ ਉਸ ਉੱਥੇ ਆ ਕੇ ਉਹ ਬਿੱਲ ਬਾਰੇ ਆਪਦੀ ਸਮਰਥਨ ਜ਼ਾਹਿਰ ਨਹੀਂ ਕਰਦਾ। ਮਤਲਬ ਤੁਸੀਂ ਅਤੇ ਦੂਜਾ ਬਿੱਲ ਕੀ ਹੈ? ਕਰਜ਼ ਮੁਕਤੀ ਬਿੱਲ।
किसानों को पूरे कर्ज तो मुक्ति दे दी जाए जो प्राइवेट साहूकार का हो चाहे किसी सरकारी एजेंसी का हो दो गल्लां ने जे तुसीं दोवें कानूनां दी गल नहीं करदे ते फिर बाकी गल्लां अधूरियां रहणगियां जरूरी है जे लड़ाई जिहड़ी है अज किसान दे सामने जिहड़ा संकट है इहदी गल कीती जावे पर मूल गल वल वी ध्यान देना पएगा मैं इस करके कह रहा कि जे किसान नूं पूरा भाव मिलण दा कानून बणेगा ते किसान दा इह हक होएगा एक लिमिटेड एक तय टाइम दे उत्ते आपदी फसल बेच सकेगा गन्ना होवे या कोई होर फसल होवे उहदा पैसा भी उसे तरह रिकवर कर सकेगा ते उहदे च कमीशन बणेगा उह कमीशन भी यह सुनिश्चित करेगा यह प्रक्रिया जो चलेगी तो जाके किसान की हालत सुधरेगी। थेड़ी साहब ने कहा ब्राड साहब ने कहा कि सरकार पहला क्यों नहीं कर दिया पर लगातार सानू वेखना चाहिए कि सरकार जिहड़ी भी सरकार आती है उदो उदो की करती है। आर्ग्यूमेंट बड़ा आसान इतने कहना कि साड़ी सरकार ने बहुत कुछ करता सर्दी ज़्यादा पै रही हालत खराब सी जिन्ना कुछ बन सकता से असी करता हले होर करांगे सरकार तो लोगों वास्ते होंदिया ने सवाल यही है सरकारां लोकां वास्ते हुंदियां ने लोकां दी चुनियां हुंदियां ने पंजाब सरकार भी किसानां ने चुनी सी वायदे सुन के चुनी सी उस तो बाद वो वायदियां ते खरी क्यों नहीं उतर रही किसान नूं सड़क दे उत्ते आणा क्यों पवे तुसीं नाल वकील भी हैगे मैं एक सवाल तुहाडे ते भी लैणा जदों इह किहा जावे कि 14 दिनां विच किसानां नूं पेमेंट होनी चाहीदी है भुगतान होना चाहीदा ते जे उदों बाद हुंदा ते उहदे नाल ब्याज भी मिलना चाहीदा इस हक नूं चुनौती क्यों नहीं दे सकदा किसान सर जे कानून स्पष्ट नहीं बनेगा ते अदालतां नाल जाके जिवें इसे खबर दे विच बयान है पुराने सांसद ने भूतपूर्व सांसद ने कहा सी कोर्ट च जावांगे मैं दूजा पक्ष तुहानूं दस दिया सांसद राज्यसभा मैंबर बाजवा साहब ने कहा कि मैं कोर्ट जाऊंगा उन्हां दी सरकार है यह भी मैं दस दिया कि कोर्ट दे विच 3 साल तो वध हो गए किसानां नूं MSP ते रेट दिते जाण जिहड़ी सरकार तय करदी है वह रेट दिते जाण ये पिटीशन 3 साल तो बद हो गया हाई कोर्ट च पेंडिंग पई है पंजाब सरकार हो बादल साहब की सरकार सी उस तो कैप्टन साहब की सरकार आ गई लगातार उस मामले के ढिल मुल का नीति तरीका अपनाया जा रहा है जदों की एक भी गल हुई दिल्ली की 3 नवंबर न कि पार्लियामेंट का 15 दिन का स्पैशल सैशन बुलाया जाए किसानों के मुद्दों की गल हो राहुल गांधी ने भी सपोर्ट किया अरविंद केजरीवाल ने भी सपोर्ट किया पर असी नहीं देख रहे कि किसी विधानसभा दे विच सरकार दे विच बैठी पार्टी विपक्ष दे विच बैठी पार्टी कांग्रेस सरकार दे विच विपक्ष दे विच अकाली दल आम आदमी पार्टी वो असैम्बली दे विच कोई प्रस्ताव पास करते नहीं कि नहीं करते ऐसे तरह संसद दे विच ये स्पेसिफिक प्रस्ताव लैके आते हैं कि नहीं लैके आते कि असीं सामूहिक रूप से इहदे विच कहने तुहानूं आके कि स्पैशल सैशन बुलाओ इस करके कानून जदों तक बहुत स्पेसिफिक नहीं होएगा कानून की पालना दे जाके एक लिमिटेड पीरियड दे फैसला करन दा कानून नहीं होएगा सिर्फ अदालतों के चक्कर ही चक्कर कटने पैणगे। चंजी ब्राड तुहाडे भी MP हैगे ਤੁਸੀਂ ਮੰਗ ਰੱਖੋ ਹੈ ਗੁਰਦਵਾਰਾ ਸਾਹਿਬ ਕਿਸਾਨਾਂ ਲਈ ਵੱਖਰਾ ਸੈਸ਼ਨ ਵਧੀਆ ਗੱਲਾਂ ਕੀਤੀਆਂ ਮੈਂ ਇੱਕ ਬੇਨਤੀ ਕਰਦਿਆਂ ਕਿ ਜਿਹੜਾ ਰਾਹੁਲ ਜੀ ਨੇ ਕਿਹਾ ਵੀ ਸਮਰਥਨ ਕੀਤਾ ਹੈ ਤੇ 52-55 ਸਾਲ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਹੈ ਜੇ ਕਰਨਾ ਹੁੰਦਾ ਤੇ ਸ਼ਾਇਦ ਇਹ ਕਿਸਾਨ ਦੀ ਹਾਲਤ ਨਾ ਹੁੰਦੀ ਮੈਂ ਇੱਕ ਬੇਨਤੀ ਕਰਦਿਆਂ ਦੂਜੀ ਬੇਨਤੀ ਮੈਂ ਇਹ ਕਰਦਿਆਂ ਜਿਹੜਾ ਇਹਨਾਂ ਨੇ ਬਿੱਲ ਦੀ ਗੱਲ ਕੀਤੀ ਹੈ ਅਸੀਂ ਪ੍ਰਾਈਵੇਟ ਬਿੱਲ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਸਾਡੇ ਸਾਂਸਦ ਜਿਹੜੇ ਪ੍ਰੇਮ ਸਿੰਘ ਚੰਦੂਮਾਜਰਾ ਜੀ ਇਹ ਮੂਵ ਕਰਤਾ ਹੈ ਔਰ ਅੱਜ ਅਖਬਾਰਾਂ ਨੇ ਉਹ ਕਵਰ ਕੀਤਾ ਹੈ ਉਹਦੇ 'ਤੇ ਸਪੈਸ਼ਲ ਸੈਸ਼ਨ ਮੰਗਿਆ ਅਤੇ ਸਪੈਸ਼ਲ ਆ ਜਿੰਨੀਆਂ ਵੀ ਗੱਲਾਂ ਕੀਤੀਆਂ ਇਹਨਾਂ ਨੇ ਕਾਨੂੰਨ ਦੇ ਹਿਸਾਬ ਨਾਲ ਕਿ ਰੇਟ ਦੀ ਗੱਲ ਜਾਂ ਬਾਕੀ ਜਿਹੜੇ ਉਹਦੇ ਤਾਂ ਬੜੀ ਡਿਟੇਲ ਹੈ ਕਿ GST ਕਿਹੜੀ ਚੀਜ਼ 'ਤੇ ਕੀ ਕਿਸਾਨੀ ਮੁੱਦਿਆਂ ਦੇ ਉੱਤੇ ਬੜੀ ਡਿਟੇਲ ਦੇ ਵਿੱਚ ਪ੍ਰਾਈਵੇਟ ਬਿੱਲ ਬਣਾ ਕੇ ਪ੍ਰਾਈਵੇਟ ਬਿੱਲ ਉਹਨਾਂ ਨੇ ਪ੍ਰਾਈਵੇਟ ਬਿੱਲ ਡਿਟੇਲ ਪੜ੍ਹੀ ਨਹੀਂ ਮੇਰੀ ਬੇਨਤੀ ਮੈਂ ਜਿਹੜੀ ਬਿੱਲ ਦੀ ਗੱਲ ਕੀਤੀ ਮੈਂ ਸਪਸ਼ਟ ਕਰ ਦਿਆਂ ਸੁਣ ਤਾਂ ਲਓ ਨਾ ਜੀ ਤੁਸੀਂ ਆਪਦੀ ਸਮਝ ਦੇ ਲਿਓ ਮੇਰੀ ਇਹ ਬੇਨਤੀ ਹੈ ਕਿ ਖੇਤੀਬਾੜੀ ਦੇ ਉੱਤੇ ਪ੍ਰਾਈਵੇਟ ਬਿੱਲ ਜਿਹੜਾ ਸੀਗਾ ਉਹਦੀ ਡਿਟੇਲ ਕੀ ਹੈਗੀ ਹੈ ਇਹ ਜਿਹੜੀ ਹੈਗੀ ਆ ਉੱਥੇ ਲੋਕ ਸਭਾ ਦੇ ਵਿੱਚ ਪੇਸ਼ ਕਰਤਾ ਉਹ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜਾਊਗਾ ਜਾਂ ਡਿਟੇਲ 'ਚ ਅੱਜ ਪੜ੍ਹ ਲਓਗੇ ਤਾਂ ਪਤਾ ਲੱਗ ਜਾਊਗਾ ਮੈਂ ਇਹ ਬੇਨਤੀ ਇੱਕ ਕਰਦਿਆਂ ਕਿ ਜੇ ਪਿਛਲੇ ਸਮੇਂ ਦੇ ਵਿੱਚ ਕੁਛ ਨਾ ਕੁਛ ਮੋਦੀ ਸਾਹਿਬ ਨੇ ਜਿਹੜੇ ਸੀਗੇ ਭਾਅ ਦਾ ਤਰਕ ਸੰਗਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਹੈ ਪਰ ਜੇ ਸ਼ੁਰੂ ਤੋਂ ਹੁੰਦਾ ਤਾਂ ਸ਼ਾਇਦ ਇਹ ਦਿਨ ਕਿਸਾਨ ਨੂੰ ਜਿਹੜੇ ਹੈਗੇ ਆ ਨਾ ਦੇਖਣੇ ਪੈਂਦੇ ਜਿਹੜੀ ਵੱਡੀ ਗੱਲ ਚਾਂਜੀ ਬਰਾ ਚਲੋ ਤੁਸੀਂ ਕੁਝ ਬੁਲਾਰਿਆਂ 'ਚੋਂ ਹੈਗੇ ਹੋ ਜਿਨ੍ਹਾਂ ਨੇ ਇਹ ਗੱਲ ਕਹੀ ਹੈ ਕਿ 50-55 ਸਾਲ ਕਾਂਗਰਸ ਨੇ ਰਾਜ ਕੀਤਾ ਨਹੀਂ ਤਾਂ ਸਾਰੇ ਕਹਿੰਦੇ 70 ਸਾਲ ਰਾਜ ਕੀਤਾ ਆਪਦਾ ਰਾਜ ਹੀ ਸਾਰੇ ਭੁੱਲ ਜਾਂਦੇ ਗੁਰੂ ਸਿੰਘ ਬਾਲੀ ਤੁਸੀਂ ਕਿਸਾਨ ਨੂੰ ਰਵਾ ਕਿਉਂ ਰਹੇ ਹੋ ਮੇਰਾ ਤਾਂ ਬੜਾ ਸਧਾਰਨ ਸਵਾਲ ਕਰਦਾ ਮੈਂ ਉਸ ਕਿਸਾਨ ਦੇ ਸਵਾਲ ਕਰਦਾ ਜਿਹੜਾ ਕਹਿੰਦਾ ਮੈਨੂੰ ਕਰਜ਼ਾ ਮੁਕਤ ਤੁਸੀਂ ਕਰਨਾ ਕਰਜ਼ੇ ਦੇ ਭਾਅ ਰੇਟ ਹੋਰ ਦੱਬੀ ਜਾਂਦੇ ਤੁਸੀਂ
ਨਹੀਂ ਮੈਂ ਇੱਕੋ ਹੀ ਬੇਨਤੀ ਕਰਨਾ ਚਾਹੁੰਦਾ, ਮੈਂ ਤਾਂ ਕਿਸਾਨ ਭਰਾਵਾਂ ਨੂੰ ਹੱਥ ਵੀ ਜੋੜੇ, ਔਰ ਪਹਿਲੇ ਵੀ ਅਸੀਂ ਬੜੀ ਲੜਾਈ ਲੜੀ ਹੈ ਜਦੋਂ ਅਕਾਲੀ ਦਲ ਸੀ, ਕਿਸਾਨਾਂ ਦੀ ਲੜੀ ਹੈ, ਬੜਾ ਦੁੱਖ ਹੁੰਦਾ, ਬੜਾ ਮਨ ਦੇ ਵਿੱਚ ਤਕਲੀਫ ਹੁੰਦੀ ਹੈ ਕਿਸਾਨਾਂ ਦੇ ਪ੍ਰਤੀ, ਜੋ ਸੈਣੀ ਸਾਹਿਬ ਨੇ ਵੀ ਕਿਹਾ। ਮੈਂ ਸਾਰੀਆਂ ਗੱਲਾਂ ਨਾਲ ਐਗਰੀ ਕਰਦਾ, ਮੈਂ ਕਿਤੇ ਵੀ ਕੋਈ ਗੱਲ ਡਿਨਾਈ ਨਹੀਂ ਕਰਦਾ, ਕਿਉਂਕਿ ਡਿਨਾਈ ਇਸ ਕਰਕੇ ਨਹੀਂ ਕਰ ਸਕਦੇ, ਸੜਕਾਂ 'ਤੇ ਕਿਸਾਨ ਹੈਗਾ ਵੇ। ਜਿਹੜੀ ਨੀਤੀ ਬਣਾਈ, ਜਿਹੜਾ ਸਿਸਟਮ ਬਣਾਇਆ, ਮੈਂ ਇਹ ਵੀ ਕਹਿੰਦਾ ਕਿ 15 ਦਿਨ ਪਹਿਲੇ ਜਾਂ ਮਹੀਨਾ ਪਹਿਲੇ ਬਣਨਾ ਚਾਹੀਦਾ। ਕਿਤੇ ਨਾ ਕਿਤੇ ਕਮਜ਼ੋਰੀਆਂ ਜ਼ਰੂਰ ਸਰਕਾਰ ਦੀਆਂ ਰਹਿਗੀਆਂ, ਜ਼ਰੂਰ ਇਹੋ ਜਿਹੀ, ਮੈਂ ਸਰਕਾਰ ਦਾ ਨੁਮਾਇੰਦਾ, ਮੈਂ ਫਿਰ ਵੀ ਇੰਨੀ ਗੱਲ ਕਹਿੰਦਾ ਹੈਗਾ, ਕਿਉਂਕਿ ਡਿਨਾਈ ਨਹੀਂ ਕਰ ਸਕਦੇ ਨਾ ਜੋ ਕੋਈ ਸਾਹਮਣੇ ਹੈਗਾ। ਉਦੋਂ ਜੀ ਨੇ ਵੀ ਬੜੀ ਵਧੀਆ ਗੱਲਾਂ ਦੱਸੀਆਂ, ਸਾਰਾ ਸਿਸਟਮ ਦੱਸਿਆ। ਜਿਹੜੇ ਚਰਨਜੀਤ ਜੀ ਬਰਾੜ ਜੀ ਕਹਿੰਦੇ ਨੇ 55 ਸਾਲ ਜਿਹੜਾ ਜਿਹੜਾ ਕਾਂਗਰਸ ਨੇ ਕੀਤਾ ਹੈਗਾ, ਮਾਨਯੋਗ 55 ਸਾਲ ਅਗਰ ਕੋਈ ਰਾਜ ਕੀਤਾ ਹੈਗਾ ਤਾਂ ਲੋਕਾਂ ਨੇ ਹੀ ਰਾਜ ਦਿੱਤਾ ਹੈਗਾ ਉਹਨਾਂ ਨੂੰ, ਤੁਹਾਨੂੰ ਵੀ 10 ਸਾਲ ਦਿੱਤਾ ਹੈਗਾ ਵੀ ਰਾਜ, 4.5 ਸਾਲ ਹੁਣ ਦਿੱਤਾ ਹੈਗਾ ਤਾਂ ਤੁਸੀਂ ਕੁਛ ਨਹੀਂ ਕੀਤਾ। ਗੱਲ ਰਾਜਨੀਤੀ ਦੀ ਹੋ ਜਾਂਦੀ, ਆਪਾਂ ਅਸਲ ਗੱਲ ਨਹੀਂ ਕਰਦੇ। ਜਿਹੜੀ ਗੱਲ ਸੈਣੀ ਸਾਹਿਬ ਨੇ ਵੀ ਅਸਲ ਗੱਲ ਕੀਤੀ, ਇਹਨਾਂ ਨੇ ਵੀ ਅਸਲ ਗੱਲ ਕੀਤੀ ਵੀ ਆਪਾਂ ਨੂੰ ਸਰਕਾਰਾਂ ਨੂੰ ਕੁਸ਼ਚਨ ਦੀ ਬਜਾਏ ਪਿਛਲੀ ਸਰਕਾਰ ਨੇ ਕੀ ਕੀਤਾ, ਇਸ ਸਰਕਾਰ ਨੇ ਕੀਤਾ, ਨੀਤੀ ਸਾਰੀ ਸਾਹਮਣੇ ਹੈ। ਦੂਸਰੀ ਗੱਲ, ਅੱਜ ਦੀ ਮੌਜੂਦਾ ਸਰਕਾਰ, ਸਾਡੀ ਹਾਲਾਤ ਇਹ ਹੈ, ਤੁਹਾਨੂੰ ਸਾਰਾ ਕੁਝ ਪਤਾ, ਹਿੰਦੁਸਤਾਨ 'ਚ ਸਾਡੀਆਂ ਸਰਕਾਰਾਂ ਹੀ ਦੋ ਨੇ। ਅੱਛਾ ਚਲੋ ਬਾਲੀ ਸਾਹਿਬ, ਮੈਂ ਪੂਰਾ ਸਵਾਲ, ਮੈਂ ਕਾਂਗਰਸ ਦੇ ਹਰ ਸਪੋਕਸ ਪਰਸਨ ਨੂੰ ਪੁੱਛਦਾ, ਮੈਨੂੰ ਇਸ ਸਵਾਲ ਦਾ ਜਵਾਬ ਜ਼ਰੂਰ ਦੇ ਕੇ ਜਾਇਓ, ਖਜ਼ਾਨਾ ਕਦੋਂ ਤੱਕ ਨਹੀਂ ਭਰੂਗਾ? ਦੇਖੋ ਮੈਂ ਹੁਣ ਫਿਰ ਇੰਨੀ ਗੱਲ ਕਰਦਾ, ਖਜ਼ਾਨਾ ਨਹੀਂ ਭਰੇਗਾ ਜਾਂ ਖਜ਼ਾਨਾ ਨਹੀਂ ਹੁੰਦਾ। ਕਈ ਵਾਰੀ ਭਾਈਵਾਲ ਸਰਕਾਰ ਦੇ ਵਿੱਚ, ਜਿੱਦਾਂ ਅੱਜ ਬੀਜੇਪੀ ਅਕਾਲੀ ਦਲ ਸਰਕਾਰ ਹੈ, ਦੋ ਇਹਨਾਂ ਦੇ ਕੈਬਨਿਟ ਮੰਤਰੀ ਸੈਂਟਰ ਦੇ ਵਿੱਚ ਬੈਠੇ ਨੇ, ਆਪਾਂ ਕਿਸਾਨਾਂ ਦੀ ਗੱਲ ਕਰਦੇ ਹਾਂ, ਕਿਸਾਨਾਂ ਦੇ ਬਾਰੇ ਗੱਲ ਕਰਦੇ ਹਾਂ। ਜੇ ਅਮਰਿੰਦਰ ਸਿੰਘ ਸਾਹਿਬ ਵੀ ਮੁੱਖ ਮੰਤਰੀ ਜੀ ਨੂੰ 5 ਵਾਰੀ, ਪ੍ਰਾਈਮ ਮਿਨਿਸਟਰ ਸਾਹਿਬ ਨੂੰ 5 ਵਾਰੀ ਮਿਲ ਕੇ ਆਏ ਨੇ, ਜੇਟਲੀ ਜੀ ਨੂੰ ਮਿਲ ਕੇ ਆਏ ਨੇ, ਸਾਡੇ ਹਾਲਾਤ ਨਹੀਂ ਸੁਧਰੇ, ਸਾਨੂੰ ਇਹ ਲੱਗ ਰਿਹਾ ਕਿ ਸਾਡੇ ਪੰਜਾਬ ਦੇ ਨਾਲ ਵਿਤਕਰਾ ਹੋ ਰਿਹਾ। ਜੇ ਮੈਂ ਵਿਪਰੀਤ ਗੱਲ ਕਰਾਂ, ਜਿੱਦਾਂ ਭਾਈ ਸਾਹਿਬ ਨੇ ਕਹੀ ਇਹ ਗੱਲ ਕਿ ਹਿੰਦੁਸਤਾਨ ਦੇ ਲੋਕਾਂ ਦੇ ਨਾਲ, ਵੀ ਅੱਜ ਕਿਸਾਨਾਂ ਨਾਲ ਦਿੱਲੀ 'ਚ ਕੀ ਹੋ ਰਿਹਾ ਤੁਹਾਡੇ ਸਾਹਮਣੇ, ਅੱਜ ਯੂਪੀ ਦੇ ਵਿੱਚ ਸਰਕਾਰ ਆ ਉੱਥੇ ਕੀ ਹੋ ਰਿਹਾ, ਦਿੱਲੀ 'ਚ ਡਾਂਗਾਂ ਮਾਰੀਆਂ ਜਾ ਰਹੀਆਂ, ਟਰੈਕਟਰਾਂ ਟਰਾਲੀਆਂ ਖੋਹੀਆਂ ਜਾ ਰਹੀਆਂ ਨੇ, ਸਾਰੀਆਂ ਸਰਕਾਰਾਂ ਹੀ ਕਿਸਾਨਾਂ ਦੇ ਉਲਟਾ। ਮੇਰੀ ਇੱਕ ਬੇਨਤੀ ਦੂਸਰੀ ਗੱਲ ਇਹ ਹੈਗੀ ਹੈ ਕੇਪੀ ਜੀ, ਤੁਸੀਂ ਮਹਾਰਾਸ਼ਟਰ 'ਚ ਸਰਕਾਰ ਦੇਖੋ, ਪੈਦਲ ਚੱਲ ਰਿਹਾ ਕਿਸਾਨ, 20,000 ਕਿਸਾਨ ਪੈਦਲ ਚੱਲ ਰਿਹਾ, ਉਸ ਤੋਂ ਬਾਵਜੂਦ ਵੀ ਇਹ ਪੈਕੇਜ ਬਾਹਰ ਦੇ ਰਹੇ ਨੇ, ਉਸ ਤੋਂ ਬਾਵਜੂਦ ਵੀ ਕਈ ਕਮੀਆਂ ਨੇ ਕਿਸਾਨਾਂ ਵਾਸਤੇ, ਕਿਸਾਨ ਤਾਂ ਉਹ ਵੀ ਹੈ ਤੇ ਕਿਸਾਨ ਸਾਡੇ ਪੰਜਾਬ ਦਾ ਵੀ। ਇਹਨਾਂ ਕਿਸਾਨਾਂ ਨੂੰ ਪੈਸਾ ਕਿੰਨੇ ਦੇਣਾ ਸੀਗਾ? ਇਹਨਾਂ ਕਿਸਾਨਾਂ ਨੂੰ ਪੈਸੇ ਕਿੰਨੇ? ਆਹੀ ਆਹੀ ਗੱਲ ਕਰ ਰਿਹਾ, ਜੋ ਸਾਡੇ ਕੋਲ ਸੀ, ਜੋ ਸਾਡੇ ਕੋਲ ਹੈਗਾ, ਜੋ ਸਾਡੇ ਬਜਟ 'ਚ ਹੈਗਾ, ਅਮਰਿੰਦਰ ਸਿੰਘ ਸਾਹਿਬ ਉਹਨੂੰ ਕਰ ਰਹੇ ਨੇ। ਫਿਰ ਵੀ ਸਾਡੀ ਪੂਰੀ ਕੋਸ਼ਿਸ਼ ਹੈਗੀ ਹੈ ਕਿ ਅਸੀਂ ਜਿਹੜੇ ਸੈਂਟਰ ਸਰਕਾਰ ਕੋਲੋਂ ਸਾਨੂੰ ਵੀ ਕੁਝ। ਚਲੋ ਇੱਕ ਛੋਟਾ ਜਿਹਾ ਹੋਰ ਵਕਫਾ ਲਵਾਂਗੇ, ਵਕਤ ਤੋਂ ਵਾਪਸ ਆਵਾਂਗੇ। ਮੇਅਰ ਸਿੰਘ ਸੇੜੀ ਸਭ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ, ਸਰਕਾਰਾਂ ਦਾ ਖਜ਼ਾਨਾ ਤਾਂ ਖਾਲੀ ਹੈਗਾ, ਫਿਰ ਕਿਸਾਨ ਕਿਉਂ ਸੜਕ 'ਤੇ ਉਤਰਦੇ ਹੈਗੇ? ਸਰਕਾਰ ਦੀ ਮੁਸ਼ਕਲ ਸਮਝਣ ਨਾ, ਫਿਰ ਸਰਕਾਰ ਦਾ ਸਹਿਯੋਗ ਦੇਣ। ਸਰਕਾਰ ਦਾ ਸਹਿਯੋਗ ਕਿਉਂ ਨਹੀਂ ਦੇ ਰਹੇ ਹੈਗੇ ਕਿਸਾਨ? ਕਿਸਾਨਾਂ ਨੂੰ ਕੋਈ ਚੁੱਕ ਤਾਂ ਨਹੀਂ ਰਿਹਾ ਹੈਗਾ? ਕਿਸਾਨ ਜਥੇਬੰਦੀਆਂ ਬਹੁਤ ਹੈਗੀਆਂ, ਕਿਸਾਨਾਂ ਦੇ ਨਾਂ 'ਤੇ ਸਿਆਸਤ ਕੌਣ ਕਰ ਰਿਹਾ ਹੈਗਾ ਜਾਂ ਕਿਸਾਨ ਸਿਆਸਤ ਕਰ ਰਹੇ ਹੈਗੇ ਆ? ਸਵਾਲ ਇਹਨਾਂ 'ਤੇ ਵੀ ਉੱਠਦੇ ਪਏ ਹੈਗੇ ਆ, ਕਿਉਂਕਿ ਆਮ ਲੋਕ ਕਹਿੰਦੇ ਹੈਗੇ ਆ ਸਾਡਾ ਰਸਤਾ ਕਿਉਂ ਰੋਕਿਆ ਜਾ ਰਿਹਾ ਕਿ ਸਰਕਾਰੀ ਜਗ੍ਹਾ 'ਤੇ ਜਾ ਕੇ ਧਰਨਾ ਦਿਓ? ਸਾਡੇ ਤਾਂ ਤੁਸੀਂ ਬੱਚੇ ਬਿਮਾਰ ਸੀ, ਉਹਨਾਂ ਨੂੰ ਹਸਪਤਾਲ ਨਹੀਂ ਪਹੁੰਚਣ ਦਿੱਤਾ ਗਾ, ਸਾਡੀ ਮਾਂ ਬਿਮਾਰ ਸੀ, ਉਹਨੂੰ ਹਸਪਤਾਲ ਨਹੀਂ ਪਹੁੰਚਣ ਦਿੱਤਾ ਗਾ। ਪਰ ਸਵਾਲ ਇਹ ਹੈਗਾ, ਜਦੋਂ ਤੀਕਰ ਸਾਰੇ ਲੋਕ ਇੱਕ ਦੂਜੇ ਦੀ ਮੁਸ਼ਕਲ ਨਹੀਂ ਸਮਝਣ, ਕਿ ਸਰਕਾਰਾਂ ਨੂੰ ਵੀ ਸਮਝ ਨਹੀਂ ਆਵੇਗੀ ਕਿ ਮੁੱਦੇ ਹੱਲ ਕਰਨੇ ਕਿਵੇਂ ਹੈ, ਇਸ ਲਈ ਗੰਨਾ ਮਿੱਠਾ ਹੋ ਕੇ ਵੀ ਕੋੜਾ ਹੀ ਰਹੇਗਾ। ਬ੍ਰਿਕਸ ਤੋਂ ਵਾਪਸ ਆ ਰਹੇ ਸ਼੍ਰੀਆਂ, ਗੰਨਾ ਕਾਸ਼ਤਕਾਰਾਂ ਦੀਆਂ ਮੁਸ਼ਕਲਾਂ 'ਤੇ ਕਿਹੜੀ ਤਰ੍ਹਾਂ ਡਰਾਮਾ ਕਰ ਰਹੀ ਹੈ? ਥੇੜੀ ਸਾਹਿਬ ਸਰਕਾਰ ਕਹਿੰਦੀ ਹੈਗੀ ਆ ਕਿ ਇਮੀਡੀਏਟਲੀ ਅਸੀਂ 65 ਕਰੋੜ ਰੁਪਇਆ ਜਾਰੀ ਕਰ ਰਹੇ ਹਾਂ ਅਤੇ ਸ਼ੂਗਰ ਮਿਲ ਦਾ ਜਿਹੜਾ ਡਿਊਸ ਹੈਗੇ ਆ, ਇਹਨਾਂ ਤੁਹਾਡਾ ਸਰ ਜੂਗਾ, ਤੁਸੀਂ ਧਰਨੇ ਸਮਾਪਤ ਕਰ ਦੋਗੇ? ਜਦੋਂ ਸਾਡਾ ਆਪਣਾ ਪੈਸਾ ਪਿਆ ਤਾਂ ਇਹ 65 ਦਾ ਜਾਂ 20 ਦਾ ਜਾਂ 25 ਦਾ ਜਾਂ 100 ਦਾ ਮਤਲਬ ਕੀ ਹੈ ਇਹ ਕਰਨ ਦਾ? ਸਾਡਾ ਪੂਰੀ ਪੇਮੈਂਟ ਜਿਹੜੀ ਹੈਗੀ 405 ਕਰੋੜ ਹੈਗੀ ਪ੍ਰਾਈਵੇਟ ਦੀ ਔਰ ਕੋਆਪਰੇਟਿਵ ਦੀ, ਉਹ ਸਾਰੀ ਦੀ ਸਾਰੀ ਇੱਕੋ ਵਾਰੀ ਰਿਲੀਜ਼ ਕਰਨੀ ਚਾਹੀਦੀ ਹੈ। ਇੱਕ ਪਾਸੇ ਤਾਂ ਅਸੀਂ ਕੋਆਪਰੇਟਿਵ ਸੁਸਾਇਟੀਆਂ ਦੇ ਵਿੱਚ ਡਿਫਾਲਟਰ ਹੋ ਕੇ 4% ਦੀ ਬਜਾਏ 9.5% ਵਿਆਜ ਦੇ ਰਹੇ ਹਾਂ, ਬੈਂਕਾਂ ਨੂੰ ਅਸੀਂ ਡਿਫਾਲਟਰ ਹੋ ਕੇ ਵਾਧੂ ਵਿਆਜ ਦੇ ਰਹੇ ਹਾਂ। ਮਹਿਕਮਾ ਮੈਨੂੰ ਸਮਝ ਨਹੀਂ ਲੱਗਦੀ, ਪੰਜਾਬ ਦਾ ਰਜਿਸਟਰਾਰ ਇੱਕੋ ਹੈ, ਇੱਕ ਪਾਸੇ ਉਹ ਵਿਆਜ ਲੈਂਦਾ ਅਤੇ ਦੂਜੇ ਪਾਸੇ ਸਾਡੇ ਆਪਣੇ ਪੈਸੇ ਵੀ ਦਿੰਦਾ ਨਹੀਂ ਹੈਗਾ, ਅਤੇ ਸਾਡਾ ਅਸੀਂ ਕੋਈ ਮੰਗਦੇ ਨਹੀਂ ਹੈਗੇ, ਕੁਝ ਮੰਗਦੇ ਨਹੀਂ ਹੈਗੇ ਇਹਨਾਂ ਕੋਲੋਂ। 1 ਸਾਲ ਗੰਨਾ ਪੈਦਾ ਕਰਨ ਨੂੰ ਲੱਗਦਾ, ਪੂਰੇ 1 ਸਾਲ 'ਚ ਗੰਨਾ ਤਿਆਰ ਹੁੰਦਾ, ਉਹਦੇ 'ਤੇ ਗੰਨਾ ਤਿਆਰ ਕਰਨ 'ਤੇ ਲਗਭਗ 70,000 ਰੁਪਇਆ ਖਰਚ ਆਉਂਦਾ। ਜੇ ਕਢਾਈ ਨੂੰ ਵੀ ਵਿੱਚ ਪਾਈਏ ਤਾਂ ਬਚਦਾ ਕਿਸਾਨ ਨੂੰ ਕੁਛ ਨਹੀਂ ਹੈਗਾ, ਅਤੇ ਜੇ 1 ਸਾਲ ਬਾਅਦ 1 ਸਾਲ ਪੈਸੇ ਨਹੀਂ ਮਿਲਦੇ। ਥੇੜੀ ਸਾਹਿਬ ਮੈਂ 2 ਸਾਲ ਹੋ ਗਏ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, 2 ਸਾਲ ਹੋ ਗਏ। ਮੇਰਾ ਸਵਾਲ ਇਹ ਹੈਗਾ ਕਿ ਜਿਹੜੀਆਂ ਮਿੱਲਾਂ ਹੈਗੀਆਂ, ਜੋ ਮਿੱਲਾਂ ਸਿਆਸੀ ਹੱਥਾਂ 'ਚ ਨਾ ਹੋਣ, ਕਿਸੇ ਹੋਰ ਹੱਥਾਂ 'ਚ ਹੋਣ ਚਾਹੇ ਨਿੱਜੀ ਹੋਣ, ਫਿਰ ਤੁਹਾਨੂੰ ਪੈਸੇ ਮਿਲ ਜਾਣਗੇ?
ਦੇਖੋ ਸਰਕਾਰ ਕਾਹਦੇ ਵਾਸਤੇ ਹੁੰਦੀ ਹੈ? ਜਦੋਂ ਸਰਕਾਰ ਨੇ ਕੋਆਪਰੇਟਿਵ ਜਿਹੜੀਆਂ ਕਮੀ ਕਿੱਥੇ ਹੈ? ਕਮੀ ਕਿੱਥੇ ਹੈ? ਕੋਈ ਸਰ ਕਮੀ ਕਿੱਥੇ ਹੈ? ਸਰਕਾਰ ਫੰਡ ਰਿਲੀਜ਼ ਨਹੀਂ ਕਰਦੀ, ਮਿਲਾਂ ਫੰਡ ਰਿਲੀਜ਼ ਨਹੀਂ ਕਰਦੀਆਂ, ਹੈ ਕੀ ਰੇੜਕਾ ਕੀ? ਮੈਨੂੰ ਉਹ ਸਮਝਾ ਦਿਓ, ਮੈਨੂੰ ਉਹ ਸਮਝ ਨਹੀਂ ਆ ਰਿਹਾ। ਖੇਤੀ ਨੀਤੀ ਉਹ ਨਹੀਂ ਬਣੀ ਹੋਈ ਵੀ ਕਿਸਾਨ ਨੂੰ ਬਚਾਉਣਾ ਕਿੱਥੋਂ ਹੈ, ਤੇ ਇਸ ਸਾਲ ਤਾਂ 2 ਸਾਲ ਲਗਭਗ ਹੋ ਚੱਲੇ ਆ ਸਰਕਾਰ ਬਣੀ ਨੂੰ, ਪਿੰਡਾਂ 'ਚ ਲੋਕ ਇਹ ਕਹਿਣ ਲੱਗ ਗਏ ਵੀ ਸਰਕਾਰ ਪੰਜਾਬ 'ਚ ਹੈਗੀ ਕਿ ਨਹੀਂ ਹੈਗੀ। ਪਹਿਲਾਂ ਝੋਨੇ ਵੇਲੇ ਕੀ ਹੋਇਆ, ਕਹਿੰਦੇ ਮੰਡੀਆਂ 'ਚ ਬੈਠਣ ਨਹੀਂ ਦੇਣਾ, ਪਰ 75% ਝੋਨਾ ਕੱਟ ਲਾ ਕੇ ਵਿਕਿਆ, ਸਾਡੇ ਕੋਲ ਸਬੂਤ ਹੈ, ਮੈਂ ਚੈਨਲ 'ਤੇ ਪਰਚੀਆਂ ਦਿਖਾ ਕੇ ਗਿਆ ਵੀ ਇਹ ਕੱਟ ਲੱਗੇ ਹੈ। ਆਪਣੇ ਫਤਿਹ ਜੰਗ ਬਾਜਵਾ ਜੀ ਨਾਲ ਬੈਠੇ ਸੀ, ਉਹ ਕਹਿੰਦੇ ਕੱਟ ਨਹੀਂ ਲੱਗਿਆ, ਜਦੋਂ ਮੁੜ ਕੋਈ ਬੋਲੇ ਹੀ ਨਹੀਂ ਜਦ ਉਹਨਾਂ ਨੂੰ ਪਰਚੀਆਂ ਦਿੰਦੇ ਵੀ ਕੱਟ ਲੱਗਿਆ। ਅਤੇ ਹੁਣ ਆ ਗਿਆ ਗੰਨੇ ਦੀ, ਗੰਨੇ ਨੂੰ 1 ਸਾਲ ਹੋ ਗਿਆ, ਪੈਸਾ ਸਰਕਾਰ ਨੇ ਕੋਆਪਰੇਟਿਵ ਦਾ ਤਾਂ ਦੇਣਾ, ਉਹ ਤਾਂ ਪ੍ਰਾਈਵੇਟ ਨੇ ਨਹੀਂ ਦੇਣਾ, ਇਹਨਾਂ ਨੇ ਕਿਉਂ ਨਹੀਂ ਦਿੱਤਾ? ਹੁਣ ਤਾਈ ਸੁੱਖੀ ਰੰਧਾਵਾ ਜੀ ਗਏ 20 ਤਰੀਕ ਨੂੰ ਮਰਿੰਡੇ ਮਿਲ ਦੇ ਵਿੱਚ, ਰਾਤ ਨੂੰ 25 ਕਰੋੜ ਦਿੱਤਾ, ਸਾਡੇ ਹਿੱਸੇ ਆਇਆ 4, ਕਹਿੰਦੇ ਜੀ 25 ਦੇ ਦਿੱਤਾ, ਸਾਡੇ ਹਿੱਸੇ ਤਾਂ 4 ਆਇਆ, ਅਤੇ ਇਹਨਾਂ ਨੇ ਕਿਹਾ 8 ਕਰੋੜ ਰੁਪਈਆ ਮੈਂ ਜਾ ਕੇ ਅੱਜ ਜਾਂ ਕੱਲ੍ਹ 'ਚ ਪਾ ਦੇਣਾ। ਅੱਜ 15 ਦਿਨ ਹੋ ਗਿਆ ਮਿਲ ਚੱਲਦੇ ਨੂੰ, ਉਹ 8 ਕਰੋੜ ਮਰਿੰਡੇ ਦਾ ਕਿੱਥੇ ਗਿਆ? ਝੂਠ ਬੋਲ ਕੇ ਟਾਈਮ ਟਪਾ ਰਹੇ ਹੈ। ਇੱਕ ਮੈਨੂੰ ਥੋੜ੍ਹਾ ਕਰੈਕਟ ਕਰ ਦਿਓ, ਜਿਹੜੇ ਮੇਰੇ ਕੋਲ ਜਾਣਕਾਰੀ ਗਈ ਹੈ, ਫਗਵਾੜਾ ਮਿਲ 'ਤੇ 50 ਕਰੋੜ ਦਾ ਬਕਾਇਆ, ਮੁਕੇਰੀਆਂ 'ਤੇ 48 ਕਰੋੜ, ਦਸੂਆ 'ਤੇ 8 ਕਰੋੜ, ਅਤੇ ਰਾਣਾ ਸ਼ੂਗਰ ਮਿਲ 'ਤੇ 62 ਕਰੋੜ। ਇਹ ਸਹੀ ਹੈ? ਇਹ ਸਹੀ ਨਹੀਂ ਜੀ, ਇਹ ਗਲਤ ਹੈ। ਪੈਸੇ ਕੱਲ੍ਹ ਜ਼ਿਆਦਾ ਸੀ, ਆਹ ਕੱਟ ਕੇ ਕਰੇ ਹੋਣਗੇ ਹੁਣ? ਨਹੀਂ ਨਹੀਂ, ਹਜੇ ਕੱਟ ਕੇ ਨਹੀਂ। ਮੈਨੂੰ ਇਹ ਦੱਸੋ, ਕਰੈਕਟ ਕਰ ਦਿਓ ਨਾ, ਮੈਂ ਤਾਂ ਹੀ ਪੁੱਛ, ਮੈਨੂੰ ਇਹ ਦੱਸੋ 405 ਕਰੋੜ ਸਿਆਸੀ ਲੀਡਰ ਕੌਣ ਕੌਣ ਹੈ ਇਹਨਾਂ ਮਿਲਾਂ 'ਚ? ਪ੍ਰਾਈਵੇਟ ਵਾਲੇ ਸਾਰੀ 86 ਆ ਜੀ, ਸਰਕਾਰ ਦੀ ਮਿਲੀ ਭੁਗਤ ਨਾਲ ਚੱਲ ਰਿਹਾ। ਕਿਸੇ ਦੇਖੋ ਫਗਵਾੜਾ ਮੇਲਾ ਦਾ ਜਰਨੈਲ ਸਿੰਘ ਹੈ, ਉਹ ਇਹਨਾਂ ਦਾ ਲੀਡਰ ਆ ਸੱਤਾ ਮਿਲਾਂ ਦਾ, ਉਹ ਅਕਾਲੀ ਦਲ ਨੂੰ ਬਿਲੋਂਗ ਕਰਦਾ। ਰਾਣਾ ਜੀ ਤਾਂ ਹਈ ਮਿਨਿਸਟਰ ਵੀ ਰਹਿ ਕੇ ਗਏ ਆ, ਉਹਨਾਂ ਦੇ ਕੋਲ 100 ਕਰੋੜ ਦੇ ਲਗਭਗ, ਅਜੇ ਅੱਜ ਤੋਂ ਇੱਕ ਦਿਨ ਪਹਿਲਾਂ 100 ਕਰੋੜ ਦੇ ਲਗਭਗ ਪੈਸਾ ਸੀ। ਉਹ ਜਿਹੜਾ ਹੱਬ ਕਰਿਆ ਰਿਲੀਜ਼, ਇਹਦੇ ਵਿੱਚੋਂ ਇਹ ਰੁਪਈਆ 405 ਕਰੋੜ ਮੈਨੂੰ ਪੂਰਾ ਕਰਕੇ ਦਿਓ, ਕਿਸ ਤਰ੍ਹਾਂ ਹੁੰਦਾ? ਇਹ ਥੇੜੀ ਸਾਹਿਬ ਦੇ ਬੜੇ ਇੰਪੋਰਟੈਂਟ ਸਵਾਲ ਆ ਬਾਲੀ ਸਾਹਿਬ। ਸਿਆਸੀ ਹੱਥਾਂ ਵਿੱਚ ਮਿਲਣਾ, ਇਸ ਕਰਕੇ ਕਿਸਾਨ ਪਰੇਸ਼ਾਨ ਹੈ, ਅਤੇ ਸਿਆਸੀ ਹੱਥਾਂ ਵਿੱਚ ਸਾਰਾ ਸਿਸਟਮ ਹੈ, ਇਸ ਕਰਕੇ ਕਿਸਾਨ ਪਰੇਸ਼ਾਨ ਹੈ। ਨਹੀਂ, ਮੈਂ ਉਹਨਾਂ ਦੀ ਫਿਸ਼ਡਿੰਗ ਵੀ ਦੇਖ ਰਿਹਾ, ਉਹਨਾਂ ਦੀ ਗੱਲਬਾਤ ਵੀ ਦੇਖ ਰਿਹਾ, ਦੁਖੀ ਤਾਂ ਹੈ ਕਿਸਾਨ। ਮੈਂ ਇੱਥੋਂ ਤਾਂ ਡਰਨਾਈ ਕਰ ਨਹੀਂ ਸਕਦਾ, ਮੈਂ ਪਹਿਲੇ ਵੀ ਤੁਹਾਨੂੰ ਇਹ ਗੱਲ ਕਹਿਤੀ ਵੀ ਦੁਖੀ ਹੈ ਕਿਸਾਨ, ਕਿਸਾਨ ਸੜਕਾਂ 'ਤੇ ਜਾਂ ਹਰ ਜਗ੍ਹਾ ਦੁਖੀ ਹੈ ਕਿਸਾਨ। ਮਗਰ ਮੈਂ ਤੁਹਾਨੂੰ ਫਿਰ ਪੰਜਾਬ ਦੇ ਬਾਰੇ ਕਹਾਂਗਾ, ਤੁਸੀਂ ਮਾਨ ਸਨਮਾਨ ਪੰਜਾਬ ਸਰਕਾਰ ਨੂੰ ਦਿੱਤਾ, ਤੁਹਾਡਾ ਸਰਤਾਜ ਹੈ ਜੋ ਪੰਜਾਬ ਜਿਹੜੀ ਸਰਕਾਰ ਹੈਗੀ ਹੈ, ਤੁਸੀਂ ਸਭ ਕੁਝ ਦਿੱਤਾ, ਅੱਜ ਵੀ ਤੁਹਾਡੇ ਅਸੀਂ ਰਹਿਣੀ ਹੈ ਵੀ ਜੀ, ਗੱਲ ਨਹੀਂ, ਤੁਹਾਡੀ ਗੱਲ ਵੀ ਜਾਇਜ਼ ਹੈ। ਮੈਂ ਇਹਦੇ 'ਚ ਵੀ ਕਹਿ ਰਿਹਾ ਕਿ ਤੁਹਾਡੀ ਗੱਲ ਕੋਈ ਨਜਾਇਜ਼ ਨਹੀਂ ਹੈਗੀ, ਤੁਹਾਡੀਆਂ ਗੱਲਾਂ ਸਾਰੀਆਂ ਸਹੀ ਨੇ। ਕਿਤੇ ਨਾ ਕਿਤੇ ਜਾ ਕੇ ਸਰਕਾਰ ਦੀ, ਸਪੈਸ਼ਲੀ ਜਿਹੜੇ ਮੁੱਖ ਮੰਤਰੀ ਨੇ ਪੰਜਾਬ ਦੀ, ਉਹਨਾਂ ਦੀ ਕੋਈ ਮਨਸ਼ਾ ਨਹੀਂ ਹੈਗੀ ਤੁਹਾਡਾ ਪੈਸਾ ਰੋਕਣ ਦੀ। ਕਿਤੇ ਨਾ ਕਿਤੇ ਹੋਰ ਚੀਜ਼ਾਂ 'ਚੋਂ ਵੀ ਕੱਢ ਕੇ ਅਸੀਂ ਹੁਣ ਵਿਆਜ ਸਮੇਤ ਦੋਗੇ ਪੈਸੇ ਨਾਲ? ਇਹਦੀ ਮੈਂ ਦੇਖੋ ਗੱਲ ਫਿਰ ਜਿਹੜੀ ਸਹਿਮਤੀ ਬਣੀ ਹੈਗੀ, ਇਹਨਾਂ ਦੀ ਮੁੱਖ ਮੰਗ ਇਹ ਵੀ ਹੈਗੀ ਹੈ, ਸਾਡਾ ਪੈਸਾ 2 ਸਾਲ ਤੋਂ ਨਹੀਂ ਮਿਲ ਰਿਹਾ, ਸਾਲ ਤੋਂ ਨਹੀਂ ਮਿਲ ਰਿਹਾ, ਸਾਨੂੰ ਪੈਸੇ ਦਿਓ, ਵਿਆਜ ਸਮੇਤ ਦਿਓ। ਇਹ ਮੰਗ ਨਹੀਂ ਜੀ ਸਾਡੀ, ਇਹ ਹਾਈ ਕੋਰਟ ਦਾ ਫੈਸਲਾ ਹੈ। ਮੈਂ ਉਹ ਹਾਈ ਕੋਰਟ ਦੇ ਫੈਸਲੇ ਦਲੀਲ ਵੀ ਪਹਿਲਾਂ ਦਿੱਤੀ। ਕੇਪੀ ਜੀ, ਬਾਲੀ ਸਾਹਿਬ ਨਾ ਬਾਰ ਬਾਰ ਇਹ ਗੱਲ ਕਹਿ ਰਹੇ ਨੇ ਜੀ ਕਿਸਾਨ ਦੁਖੀ ਹੈ ਜੀ, ਗੱਲ ਇਹ ਵੀ ਸੱਚੀ ਹੈ ਜੀ, ਬਾਦਲ ਸਾਹਿਬ ਕੈਪਟਨ ਸਾਹਿਬ ਕਰ ਰਹੇ ਨੇ ਸੱਚੀ ਹੈ ਜੀ, ਬਈ ਸਭ ਕੁਝ ਸੱਚੀ ਹੈ, ਪਰ ਇਹ ਜੀ ਸਰਕਾਰ ਨੂੰ ਤੁਸੀਂ ਕਿਉਂ ਸਪੋਰਟ ਕਰਦੇ ਹੋ? ਰਾਈਟ, ਹੁਣ ਮੇਰੇ ਸਾਹਿਬ ਜਵਾਬ ਦਊਂਗਾ। ਇਹ ਜੀ ਸਰਕਾਰ ਜਿਹੜੀ ਕਿਸਾਨਾਂ ਨੂੰ ਹਿੱਤ ਦੇ ਵਿੱਚ ਕੰਮ ਨਹੀਂ ਕਰ ਸਕਦੀ, ਉਹ ਦੁਖੀ ਹੈ ਜੀ, ਉਹ ਸੋਚਦੀ, ਤੁਸੀਂ ਨਾ ਸੋਚੋ, ਤੁਸੀਂ ਕਿਸਾਨ ਬਾਰੇ ਸੋਚਣਾ ਬੰਦ ਕਰ ਦਿਓ, ਕਿਸਾਨ ਦਾ ਪੈਸਾ ਉਹਨੂੰ ਦੇ ਦਿਓ। ਇਹ ਕਿਸਾਨ ਦਾ ਟੇਢੇ ਦੇ ਨਾਲ ਨਹੀਂ ਪੜਦਾ ਕਿ ਤੁਸੀਂ ਕਹਿੰਦੇ ਜੀ ਸੋਚਦੇ ਤੁਹਾਡੇ ਬਾਰੇ, ਇਹ ਤਾਂ ਇਹਦੇ ਨਾਲ ਤਾਂ ਕਿਸਾਨ ਦਾ ਢਿੱਡ ਨਹੀਂ ਪੜਦਾ, ਠੇਡ ਸਾਹਿਬ ਭਰ ਜਾਂਦਾ ਇਹਦੇ ਨਾਲ ਬਾਰ ਬਾਰ, ਤੁਸੀਂ ਕੋਈ ਗੱਲ ਕਹੀ ਜਾਂਦੇ ਹੋ। ਗੱਲ ਦਾ ਜਵਾਬ ਦੇਣਾ, ਦੇਖੋ ਗੱਲ ਇਹ ਵੀ ਤੁਸੀਂ ਫੈਮਿਲੀ ਵਾਲੇ ਹੋ, ਤੁਹਾਨੂੰ ਇਹ ਪਤਾ ਕਿ ਜੇ ਤੁਹਾਡੇ ਘਰ ਦੇ ਵਿੱਚ ਜਿੰਨਾ ਪੈਸਾ ਹੋਏਗਾ ਉਸੇ ਨਾਲ ਫੈਮਿਲੀ ਚਲਾਓਗੇ ਨਾ, ਜੇ ਤੁਹਾਡੇ ਘਰ 'ਚ ਪੈਸਾ ਹੀ ਨਹੀਂ ਹੋਏਗਾ ਉਹਨੂੰ ਚਲਾਓਗੇ ਕਿਵੇਂ? ਸਰ ਤੁਸੀਂ ਜਵਾਬ ਦੇ ਲੈਂਦੇ ਨਾ, ਮੈਂ ਤੁਹਾਡੀ ਮਤਲਬ ਮੈਂ ਤੁਹਾਡੀ ਗੱਲ ਕਰੋ, ਸਰ ਕਿਵੇਂ ਘਰ ਚਲਾਵੇ ਹੋਰ ਕਿੱਦਾਂ? ਮਤਲਬ ਕਿਸਾਨ ਦਾ ਮਤਲਬ ਤੁਸੀਂ ਦੱਸੋ, ਤੁਸੀਂ ਸਰਕਾਰ ਦਾ ਫੇਵਰ ਕਰ ਰਹੀ, ਸਰਕਾਰ ਦੇ ਅਸੀਂ ਸਰਕਾਰ ਦੇ ਨੁਮਾਇੰਦੇ ਆ ਬੈਠੇ ਆ, ਤੁਸੀਂ ਇਹ ਕਿੱਦਾਂ ਕਰ ਰਹੇ ਹੋ ਇਸ ਗੱਲ ਨੂੰ? ਦੂਸਰੀ ਗੱਲ, ਇੱਕ ਸੈਕਿੰਡ, ਇੱਕ ਮਿੰਟ ਬਾਲੀ ਸਾਹਿਬ, ਬਾਲੀ ਸਾਹਿਬ ਮੇਰਾ ਸਵਾਲ ਲੈ ਲਓ, ਸਵਾਲ ਵਿੱਚੋਂ ਟੱਕ ਦਿੰਦੇ ਹੋ, ਸਵਾਲ ਲੈ ਲਓ, ਨਹੀਂ ਨਹੀਂ ਗੱਲ ਪੂਰੀ ਕਰ ਲੈਂਦੇ ਹੋ, ਮੰਤਰੀ ਗੱਲ ਸਿਰਫ ਇਹ ਹੁੰਦੀ ਕਿ ਟੀਵੀ ਤੇ ਬਹਿ ਕੇ ਗੱਲ ਕਰ ਦੇਣੀ, ਜਦੋਂ ਪ੍ਰੈਕਟੀਕਲ ਗੱਲ ਹੁੰਦੀ ਨਾ ਉਦੋਂ ਪਤਾ ਲੱਗਦਾ। ਝੋਨੇ ਦੀ ਵੀ ਗੱਲ ਕਰ ਲਈਏ, ਐਫਸੀਆਈ ਨੇ ਉਹਦੇ ਚ ਕੀ ਆਪਣਾ ਰੋਲ ਅਦਾ ਕੀਤਾ, ਤੁਸੀਂ ਇਹ ਦੇਖੋ, ਉਹਦੇ ਚ ਵੀ ਤੇ ਸੀ ਨਾ ਉਹਦੇ ਚ। ਅੱਜ ਜਿਹੜਾ ਹੈਗਾ ਸਾਨੂੰ ਸੈਂਟਰ ਗੌਰਮੈਂਟ ਬਿਲਕੁਲ ਮਦਦ ਨਹੀਂ ਕਰ ਰਿਹਾ, ਅਸੀਂ ਜੋ ਕੁਛ ਕਰ ਰਹੇ ਹਾਂ ਪੰਜਾਬ ਦੇ ਵਿੱਚ ਕਰ ਰਹੇ ਹਾਂ ਔਰ ਅਸੀਂ 100% ਕਰਾਂਗੇ। ਠੀਕ ਹੈ ਇਕਬਾਲ ਸਿੰਘ, ਕੋਈ ਇਹੋ ਜੀ ਗੱਲ ਨਹੀਂ। ਇਕਬਾਲ ਸਿੰਘ, ਤੁਹਾਡਾ ਮੈਂ ਪੜ੍ਹ ਰਿਹਾ ਸੀਗਾ, ਤੁਸੀਂ ਮੰਗ ਪੱਤਰ ਦਿੱਤਾ ਗਵਰਨਰ ਸਾਹਿਬ ਨੂੰ, ਮਾਨਸਿਕ ਤੇ ਆਰਥਿਕ ਸ਼ੋਸ਼ਣ ਰੋਕਣ ਲਈ ਰਾਜਪਾਲ ਸਾਹਿਬ ਨੂੰ ਤੁਸੀਂ ਮੰਗ ਪੱਤਰ ਦਿੱਤਾ, ਮਾਨਸਿਕ ਤੇ ਆਰਥਿਕ ਸ਼ੋਸ਼ਣ ਰੋਕਣ ਦੇ ਲਈ ਮੁੱਖ ਵਿਰੋਧੀ ਧਿਰ ਹੋਣ ਦੇ ਨਾਤੇ ਤੁਸੀਂ ਕੀ ਕਰੋ?
देखो असी तो जगा ही सकते सरकार में सुती हुई सरकार होर की कर सकता विरोधी धिर। दूजी गल जी बाली साहब कह रहे हैं भी साढ़े को फंड नहीं है, जे फंड नहीं है तो केजरीवाल तो एडवाइज ले लो, उन्हें 31,000 करोड़ तो बजट है 53,000 करोड़ 3 साल किमें करता इन सहूलत देने के बावजूद तुम बजट बधाने बारे की कर रहे हैं। दूजी गल जी प्राइवेट मिल पराली का धुआं उत्थे चल जांदा सिर्फ इत्थे तक सीमित हो बड़े सवाल है ना कंपेरिजन करो सियासत ना करो चीनी बिकूगी अगे पेमेंट कर दे स्टॉक क्यों कर दे क्योंकि रेट मार्केट अप हो देख रेख की ना करनी है चेक की ना करना गवर्नमेंट ने गवर्नमेंट कर रही है क्योंकि इन्होंने मिनिस्टर है यही तो बना बाकी थोड़े जेड़े भी बोर्ड हैंगे जिथों बजट बढ़ना उत्थे तुसी ब्यूरोक्रेट बिठाए हुए हैं उत्थे तुसी मैनेजमेंट दे बच्चे ले आओ उत्थे मैनेजमेंट दे प्राइवेट मिल पास जवाब दो किसी को समझ नहीं आना किसी को समझ नहीं आना चंजी बराड़ एक मिनट प्लीज सिर्फ एक मिनट प्लीज चंजी बराड़ ਇਹ ਵਾਰ ਵਾਰ ਕਹਿੰਦੇ ਸਾਡੇ ਕੋਲ ਖਜ਼ਾਨਾ ਹੈ ਨਹੀਂ ਗਾ ਮੈਂ ਤਾਂ ਖਜ਼ਾਨੇ ਵਾਲੇ ਮੁੱਦੇ 'ਤੇ ਆਊਂਗਾ ਇਹ ਮਿਸਮੈਨੇਜਮੈਂਟ ਤੁਸੀਂ ਕਰਕੇ ਸਾਰੀ ਦੇਖੋ ਇੱਕ ਗੱਲ ਮੇਰੀ ਬੇਨਤੀ ਹੈ ਕਿ ਸਰਕਾਰ ਦੇ ਨੁਮਾਇੰਦੇ ਜਿਹੜੇ ਹੈ ਉਹ ਆਪਣੇ ਆਪ ਦਾ ਟਾਈਮ ਪੂਰਾ ਕਰਨ ਲਈ ਅਤੇ ਇਹ ਬੜੀ ਵਧੀਆ ਇੱਕ ਨੁਕਤਾ ਇਹਨਾਂ ਨੂੰ ਮਿਲਿਆ ਹੋਇਆ ਅਤੇ ਕਹੀ ਜਾਂਦੇ ਆ ਪਰ ਇਹ ਨਾਲ ਦੀ ਨਾਲ ਤੋਹੀਨ ਕਰਦੇ ਹੈ ਦੇਸ਼ ਦੇ ਨਹੀਂ ਮੈਂ ਕਹੂੰਗਾ ਵਰਲਡ ਦੇ ਸਭ ਤੋਂ ਵੱਡੇ ਅਰਥਸ਼ਾਸਤਰੀ ਸਾਹਿਬ ਮਨਮੋਹਨ ਸਿੰਘ ਦੀ ਔਰ ਇਹ ਆਪਦੇ ਫਾਈਨਾਂਸ ਮਿਨਿਸਟਰ ਸਾਹਿਬ ਮਨਪ੍ਰੀਤ ਸਿੰਘ ਬਾਦਲ ਦੀ ਕਿਉਂਕਿ ਦੋਨਾਂ ਨੇ ਮਨਪ੍ਰੀਤ ਸਿੰਘ ਬਾਦਲ ਨੇ ਬਣਾਇਆ ਔਰ ਸਾਹਿਬ ਮਨਮੋਹਨ ਸਿੰਘ ਨੇ ਜਾਰੀ ਕੀਤਾ ਜਿਹੜਾ ਇਹਨਾਂ ਦਾ ਚੋਣ ਮੈਨੀਫੈਸਟੋ ਸੀ ਜੇ ਇਹ ਦੋਨੇ ਅਰਥਸ਼ਾਸਤਰੀਆਂ ਨੂੰ ਇਹ ਤਾਂ ਪਤਾ ਨਹੀਂ ਵੀ ਗਿਆਨੀ ਬੇਗਿਆਨ ਨਹੀਂ ਹੋ ਸਕਦੇ ਵੀ ਇਹਨਾਂ ਨੂੰ ਪਤਾ ਨਹੀਂ ਸੀ ਖਜ਼ਾਨੇ ਦੀ ਸਥਿਤੀ ਦਾ ਇੱਕ ਗੱਲ ਦੂਜੀ ਮੈਂ ਬੇਨਤੀ ਕਰਦਾ ਜਿਹੜੀਆਂ ਪੋਜ਼ਿਟਿਵ ਗੱਲਾਂ ਜਿਵੇਂ ਗੁੰਦਾਰਾ ਸਾਹਿਬ ਨੇ ਕੀਤੀਆਂ ਖੇਤੀਬਾੜੀ ਕਰਜ਼ਾ ਮਾਫੀ ਨਿਪਟਾਰਾ ਐਕਟ ਅਸੀਂ ਬਣਾ ਕੇ ਗਏ ਸੀ ਇਸ ਸਰਕਾਰ ਨੇ ਕੋਈ ਵੀ ਉਹਦਾ ਜ਼ਿਲ੍ਹਾ ਪੱਧਰ 'ਤੇ ਅਧਿਕਾਰੀ ਨਹੀਂ ਲਾਇਆ ਜਦੋਂ ਦੀ ਸਰਕਾਰ ਆਈ ਹੈ ਉਹਦੇ 'ਚ ਇਹ ਸੀ ਵੀ ਜੇ 1 ਲੱਖ ਕਰਜ਼ਾ ਲਿਆ ਤਾਂ 2 ਲੱਖ ਤੋਂ ਵੱਧ ਕੋਈ ਨਹੀਂ ਲੈ ਸਕਦਾ ਤਾਂ ਕਿ ਲੁੱਟ ਬਚ ਸਕਦੀ ਸੀ ਉਹ ਵੀ ਗੱਲ ਛੱਡੋ ਫਿਰ 90,000 ਕਰੋੜ ਕਰਜ਼ਾ ਮਾਫੀ ਦੀ ਗੱਲ ਸੀ 1,000 ਕਰੋੜ 'ਚ ਨਿਪਟਾਤੀ ਫਿਰ 1 ਲੱਖ ਰੁਪਏ ਬਿਨਾਂ ਵਿਆਜ ਅਸੀਂ ਕਰਜ਼ਾ ਦਿੰਦੇ ਸੀ ਕਿਸਾਨ ਨੂੰ ਉਹ ਵੀ ਇਹਨਾਂ ਨੇ ਬੰਦ ਕਰਤਾ ਜਿਵੇਂ ਥੇੜੀ ਸਾਹਿਬ ਨੇ ਦੱਸਿਆ 9% ਦੇਣਾ ਪੈਂਦਾ 5 ਲੱਖ ਰੁਪਏ ਤੀਕਰ ਦਾ ਅਤੇ 50,000 ਰੁਪਏ ਤੀਕਰ ਦਾ ਮੁਫਤ ਇਲਾਜ ਦੇ ਕੇ ਗਏ ਸੀ ਉਹ ਵੀ ਇਹਨਾਂ ਨੇ ਬੰਦ ਕਰਤਾ ਫਿਰ ਇਹਨਾਂ ਨੇ ਐਲਾਨ ਕੀਤਾ ਸੀ ਜਿਹੜਾ ਕਿਸਾਨ ਖੁਦਕੁਸ਼ੀ ਕਰੂਗਾ ਉਹਦਾ ਸਾਰਾ ਕਰਜ਼ਾ ਮਾਫ ਅਤੇ ਉਸਦੇ ਪਰਿਵਾਰ ਨੂੰ ਨੌਕਰੀ ਅੱਜ ਤੀਕਰ 1 ਨਹੀਂ ਦਿੱਤੀ ਗਈ ਦੂਜੇ ਪਾਸੇ ਖਜ਼ਾਨਾ ਭਰਨ ਲਈ ਕੀ ਤਰੱਦਦ ਕੀਤਾ ਹੈ 25% ਬਿਜਲੀ ਦੇ ਰੇਟ ਵਧਾ ਤੇ ਬੱਸਾਂ ਦੇ ਕਿਰਾਏ ਵਧਾ ਤੇ ਔਰ 200 ਰੁਪਏ ਹਰੇਕ ਮੁਲਾਜ਼ਮ 'ਤੇ ਠੋਕਤਾ ਇਸੇ ਤਰ੍ਹਾਂ ਪਾਣੀ ਦੇ ਰੇਟ 5 ਗੁਣਾ ਕਰਤੇ ਹੁਣ ਸਮਝ ਨਹੀਂ ਆਉਂਦੀ ਵੀ ਖਜ਼ਾਨੇ ਦਾ ਪੈਸਾ ਫਿਰ ਜਾਂਦਾ ਕਿੱਥੇ ਆ ਇਹ ਤਾਂ ਸਰਕਾਰ ਹੀ ਮੈਂ ਕਹੂੰਗਾ ਮਿਸਮੈਨੇਜਮੈਂਟ ਹੈ ਨਹੀਂ ਤਾਂ ਆਹੀ ਜਿਹੜੇ ਪੈਸੇ ਅੱਜ ਪ੍ਰਾਈਵੇਟ ਮਿੱਲਾਂ ਨੂੰ ਦੇਣੇ ਹੈ ਸਿਆਸਤ ਮੇਲਾ ਨੂੰ ਚਲਾ ਰਹੀ ਹੈ ਇਸੇ ਕਰਕੇ ਕਿਸਾਨ ਪੀੜ ਰਿਹਾ ਮੈਂ ਇਹ ਬੇਨਤੀ ਕਰਾਂ ਮੇਰੀ ਇੱਕ ਬੇਨਤੀ ਹੈ ਸਿਆਸਤ ਜੇ ਕਿਤੇ ਹੈਗੀ ਹੈ ਤਾਂ ਸਰਕਾਰ ਨੂੰ ਉਹ ਸਿਆਸਤ ਬੰਦ ਕਰਾਉਣੀ ਚਾਹੀਦੀ ਹੈ ਔਰ ਸਖਤੀ ਨਾਲ ਇਹਦੇ 'ਤੇ ਫੈਸਲੇ ਲੈ ਕੇ ਕਿਸਾਨ ਨੂੰ ਬਚਾਉਣਾ ਚਾਹੀਦਾ ਮੈਂ ਤਾਂ ਇਹੀ ਬੇਨਤੀ ਕਰ ਸਕਦਾ ਚਲੋ ਅਜੀਬ ਦਾਰਾ ਸਾਹਿਬ ਇੱਕ ਸਵਾਲ ਤੁਹਾਡੇ ਤੋਂ ਲੈਣਾ ਫਿਰ ਮੈਂ ਬ੍ਰੇਕ ਲੈਣੀ ਅਜੀਬ ਦਾਰਾ ਸਾਹਿਬ ਪੰਜਾਬ ਤੇ ਦਿੱਲੀ ਦਾ ਕੰਪੈਰੀਜ਼ਨ ਹੋ ਸਕਦਾ ਇੱਕ ਸੈਕਿੰਡ ਇੱਕ ਗੱਲ ਰਹਿ ਗਈ ਸੀ ਦਿੱਲੀ ਵਾਲੀ ਗੱਲ ਮੈਂ ਭੁੱਲ ਗਿਆ ਵੈਸੇ ਤਾਂ ਕਰਨੀ ਨਹੀਂ ਚਾਹੀਦੀ ਸੀ ਇਹਨਾਂ ਨੂੰ ਵੀ ਆਪਾਂ ਟੋਕਿਆ ਪਰ ਮੈਂ ਇੱਕ ਕਰ ਦਿੰਦਾ ਵੀ ਕਿਸਾਨ ਉੱਥੇ ਬੜਾ ਥੋੜਾ ਹੈ ਤੇ ਜਿੰਨੀ ਬਿਜਲੀ ਜਾਂਦੀ ਉਹ ਇਹਨਾਂ ਨੇ ਕਹਿ ਦਿੱਤੀ ਪੈਸੇ ਲੈਂਦੇ ਆ ਉਹਦੇ ਤੋਂ ਪੈਸੇ ਲੈਂਦੇ ਆ ਠੀਕ ਹਾਂ ਰਜੀਵ ਦਾਰਾ ਸਰ ਦੋ ਤਿੰਨ ਗੱਲਾਂ ਕਹਿਣਾ ਚਾਹੁੰਦਾ ਕਿਉਂਕਿ ਇਹ ਨਾ ਸਵਾਲ ਕੇਜਰੀਵਾਲ ਮਾਡਲ ਦਾ ਇਹਨਾਂ ਨੇ ਜਿਹੜਾ ਕੀਤਾ ਇਕਬਾਲ ਸਿੰਘ ਨੇ ਸਰ ਦਿੱਲੀ ਵਾਲੀ ਗੱਲ ਤਾਂ ਪੂਰੇ ਦੇਸ਼ ਦੇ ਵਿੱਚ ਮੈਂ ਕਹਿੰਦਾ ਤੁਸੀਂ ਚੱਲੋ ਨਾ ਮੈਂ ਆ ਰਿਹਾ ਤੁਹਾਡਾ ਸਵਾਲ ਲੈ ਰਿਹਾ ਇਕਬਾਲ ਸਿੰਘ ਜੀ ਸਵਾਲ ਲੈ ਰਿਹਾ ਤੁਹਾਡਾ ਸਵਾਲ ਲੈ ਰਿਹਾ ਮੈਂ ਸਰ ਦੋ ਗੱਲਾਂ ਕਹਿਣਾ ਚਾਹੁੰਦਾ ਇੱਕ ਤਾਂ ਇਹਨਾਂ ਨੇ ਕਿਹਾ ਵੀ ਪੰਜਾਬ ਸਰਕਾਰ ਕੇਜਰੀਵਾਲ ਜੀ ਤੋਂ ਪੁੱਛਿਆ ਵੇ ਫਿਰ ਪੰਜਾਬ ਦੇ ਵਿਧਾਇਕ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਉਹ ਕੀ ਕਰਦੇ ਨੇ ਜੇ ਉਹਨਾਂ ਕੋਲ ਉਹਨਾਂ ਦੇ ਲੀਡਰ ਕੋਲ ਇੰਨਾ ਵੱਡਾ ਵਿਜ਼ਨ ਹੈ
ਤੇ ਉਹ ਪੰਜਾਬ ਦੇ ਸਾਹਮਣੇ ਉਹ ਸਾਂਝਾ ਕਰਨ ਹੁਣ ਪੰਜਾਬ ਦੇ ਜਨਤਾ ਨੂੰ ਬਿਠਾ ਦਿਓ ਆਲ ਪਾਰਲੀਮੈਂਟ ਮੀਟਿੰਗ ਬੁਲਾ ਦਿਓ ਤੁਸੀਂ ਅਸੀਂ ਦੰਨੇ ਸੁਝਾਅ ਬੁਲਾਉਂਗੇ ਤੁਸੀਂ ਉਹ ਹਵਾ ਚ ਬੁਲਾਵਾਂਗਾ ਮੈਂ ਬੁਲਾਉਣ ਵਾਲਾ ਹਾਂ ਨਾ ਮੈਂ ਬੁਲਾਵਾਂਗਾ ਸਭ ਬੁਲਾਓ ਅਸੀਂ ਦੰਨੇ ਸੁਝਾਅ ਬੁਲਾਓ ਆਪਾਂ ਇਹੀ ਡਿਸਕਸ਼ਨ ਨਾ ਪਈਏ ਆਪਾਂ ਬਹੁਤ ਕੰਕਰੀਟ ਡਿਸਕਸ਼ਨ ਕਰਨਾ ਚਾਹੁੰਦੇ ਹਾਂ ਗੇਮ ਗੇਮ ਚ ਨਾ ਪਓ ਤੁਸੀਂ ਤੁਹਾਡਾ ਸਵਾਲ ਹੀ ਪੁੱਟ ਅਪ ਕਰ ਰਹੇ ਹਾਂ ਸੁਣ ਲਓ ਸਰ ਤੁਹਾਡਾ ਸਵਾਲ ਹੀ ਲੈ ਰਹੇ ਆਲ ਪਾਰਟੀ ਗੱਲ ਕਰਨੇ ਵਾਲੀ ਕਰੋ ਜੀ ਤੁਸੀਂ ਤਾਂ ਸ਼ਾਸਤ ਵਿੱਚ ਜਾ ਪੜਦੇ ਆਲ ਪਾਰਟੀ ਮੀਟਿੰਗ ਦੀ ਗੱਲ ਵੀ ਜਿਹੜੀ ਕਰਨੀ ਹੈ ਜਿਹੜੇ ਵਿਸ਼ੇ ਤੇ ਰੱਖਿਆ ਜਾਂਦਾ ਗੱਲ ਉਸੇ ਤੇ ਕਰੋ ਆਲ ਪਾਰਟੀ ਮੀਟਿੰਗ ਬੁਲਾਉਣ ਵਾਲੀ ਗੱਲ ਵੀ ਜਿਹੜੇ ਵਿਧਾਇਕ ਨੇ ਉਹੀ ਕਰ ਸਕਦੇ ਨੇ ਉਹੀ ਦਬਾਅ ਬਣਾ ਸਕਦੇ ਨੇ ਰਾਜੀਵ ਗੋਦਾਰਾ ਨਹੀਂ ਬਣਾ ਸਕਦਾ ਇਹ ਤੁਹਾਨੂੰ ਸਭ ਪਤਾ ਹੋਏਗਾ ਜੇ ਨਹੀਂ ਪਤਾ ਤਾਂ ਸਿੱਖ ਲਓ ਦੂਜੀ ਗੱਲ ਅਰਵਿੰਦ ਕੇਜਰੀਵਾਲ ਦਾ ਵੀ ਕਿਸਾਨਾਂ ਬਾਰੇ ਇੱਕ ਰੋਲ ਮੈਂ ਦੱਸ ਦੇਣਾ ਜੀ ਤੁਹਾਨੂੰ ਫਿਰ ਕਹਿਣੀ ਨਹੀਂ ਚਾਹੀਦੀ ਸੀ ਗੱਲ ਪਰ ਕਿਉਂਕਿ ਮੇਰੇ ਸਾਹਮਣੇ ਹੈ ਮੈਨੂੰ ਬਹੁਤ ਮੇਰਾ ਵੀ ਲੀਡਰ ਮੈਂ ਵੀ ਕਦੇ ਲੀਡਰ ਮੰਨਿਆ ਸੀ ਮੈਨੂੰ ਸੱਚਮੁੱਚ ਦੁੱਖ ਹੋਇਆ 30 ਤਰੀਕ ਨੂੰ 29 ਤਰੀਕ ਨੂੰ ਕਿਸਾਨ ਮਾਰਚ ਹੋਇਆ ਦਿੱਲੀ ਦੇ ਵਿੱਚ ਇੱਕ ਪਰਚਾ ਵੰਡਿਆ ਗਿਆ ਬਿਜਵਾਸਨ ਤੋਂ ਲੈ ਕੇ ਰਾਮਲੀਲਾ ਮੈਦਾਨ ਤੱਕ ਮਾਫੀਨਾਮਾ ਉਹਦੇ 'ਚ ਲਿਖਿਆ ਗਿਆ ਕਿ ਅਸੀਂ ਇੱਥੇ ਪ੍ਰੋਟੈਸਟ ਕਰਨ ਆਏ ਹਾਂ ਮਾਰਚ ਕਰ ਰਹੇ ਹਾਂ ਤੁਹਾਨੂੰ ਤਕਲੀਫ ਹੋਏਗੀ ਦਿੱਲੀ ਵਾਸੀਓ ਅਸੀਂ ਮਾਫੀ ਮੰਗਦੇ ਹਾਂ ਪਰ ਨਾਲ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਸਾਡੀ ਤਕਲੀਫ ਵੀ ਸਮਝੋ ਸਾਡੀ ਤਕਲੀਫ ਇਹ ਹੈ ਜਿਹੜਾ ਟਮਾਟਰ ਅਸੀਂ 10 ਰੁਪਏ 5 ਰੁਪਏ ਵੇਚਦੇ ਹਾਂ ਤੁਹਾਨੂੰ ਕਿਸ ਰੇਟ ਮਿਲਦਾ ਜਿਹੜਾ ਦੁੱਧ ਅਸੀਂ ਇਸ ਰੇਟ ਵੇਚਦੇ ਹਾਂ ਤੁਹਾਨੂੰ ਇਸ ਰੇਟ ਮਿਲਦਾ ਪੂਰੀ ਇਹ ਗੱਲ ਲਿਖੀ ਗਈ ਜਾਰੀ ਕਰਨ ਵਾਲਾ ਸਵਰਾਜ ਇੰਡੀਆ ਸੀ ਲਗਾਤਾਰ ਉਹਨੇ ਲੋਕਾਂ ਨੂੰ ਵੰਡਿਆ ਅਗਲੇ ਦਿਨ ਅਰਵਿੰਦ ਕੇਜਰੀਵਾਲ ਦਾ ਆਮ ਆਦਮੀ ਦੀ ਫੈਕਟਰੀ ਨੇ ਜਿਹੜੀ ਕੇਜਰੀਵਾਲ ਫੈਕਟਰੀ ਹੈ ਸੋਸ਼ਲ ਮੀਡੀਆ ਦੀ ਉਹਨੇ ਥੱਲੇ ਸਵਰਾਜ ਇੰਡੀਆ ਦਾ ਲੋਗੋ ਹਟਾ ਕੇ ਕਰੋਪ ਕਰਕੇ ਉਹਨੂੰ ਮੈਂ ਇੱਕ ਫੋਰਜ਼ ਕਰਕੇ ਡਾਕੂਮੈਂਟ ਨੂੰ ਆਪਦੇ ਨਾਂ ਤੋਂ ਜਾਰੀ ਕਰ ਦਿੱਤਾ ਕਿ ਦਿੱਲੀ ਦੀ ਜਨਤਾ ਵੱਲੋਂ ਕਿਸਾਨਾਂ ਵੱਲੋਂ ਦਿੱਲੀ ਦੀ ਜਨਤਾ ਤੋਂ ਅਸੀਂ ਮਾਫੀ ਮੰਗਦੇ ਹਾਂ ਇਸ ਤਰ੍ਹਾਂ ਦੇ ਰੋਲ ਪਲੇ ਕਰਦੇ ਨੇ ਕੇਜਰੀਵਾਲ ਦਿਸ ਇਜ਼ ਔਨ ਰਿਕਾਰਡ ਦੂਜੀ ਗੱਲ ਇਸ ਕਰਕੇ ਜਿਸ ਤਰ੍ਹਾਂ ਦੀ ਲਫਾਜੀ ਦੇ ਵਿੱਚ ਅਰਵਿੰਦ ਕੇਜਰੀਵਾਲ ਗੱਲ ਕਰਦਾ ਦਿੱਲੀ ਦੇ ਵਿੱਚ ਉਸ ਤਰ੍ਹਾਂ ਨਾ ਪੰਜਾਬ ਦਾ ਹੋ ਸਕਦਾ ਨਾ ਦਿੱਲੀ ਦਾ ਹੋ ਸਕਦਾ ਨਾ ਦੇਸ਼ ਦਾ ਹੋ ਸਕਦਾ ਜ਼ਿਆਦਾ ਠੋਸ ਗੱਲ ਕਰਨੀ ਪਏਗੀ ਜ਼ਿਆਦਾ ਠੋਸ ਤਰੀਕੇ ਨਾਲ ਪ੍ਰਪੋਜ਼ਲ ਦੇਣੇ ਪੈਣਗੇ ਜ਼ਿਆਦਾ ਵਿਧਾਇਕ ਹੋਣ ਮੰਤਰੀ ਹੋਣ ਨਾ ਵੀ ਹੋਣ ਉਹਨਾਂ ਨੂੰ ਇੱਕ ਪ੍ਰੋਪਰ ਪ੍ਰਪੋਜ਼ਲ ਲਿਆ ਕੇ ਰੱਖਣਾ ਚਾਹੀਦਾ ਜਿਵੇਂ ਕਿਸਾਨ ਅਖਿਲ ਭਾਰਤੀ ਕਿਸਾਨ ਸੰਘਰਸ਼ ਸਮਨਵੇ ਸਮਿਤੀ ਜਿਹਨੇ 29-30 ਨੂੰ ਮਾਰਚ ਕੀਤਾ ਉਹਨਾਂ ਨੇ ਦੋ ਬਿੱਲ ਲੋਕ ਸਭਾ ਸੰਸਦ ਦੇ ਵਿੱਚ ਪੇਸ਼ ਕਰਤੇ ਨੇ ਇੱਕ ਬਿੱਲ ਦਾ ਨਾਂ ਹੈ ਫਸਲ ਕਾ ਪੂਰਾ ਦਾਮ ਦੂਜੇ ਦਾ ਨਾਂ ਹੈ ਪੰਜਾਬ ਦਿੱਲੀ ਦਾ ਕੰਪੈਰੀਜ਼ਨ ਹੋ ਸਕਦਾ ਨਹੀਂ ਮੇਰਾ ਸਵਾਲ ਬੜਾ ਸਿੰਪਲ ਆ ਹਾਂ ਹੋ ਸਕਦਾ ਹੈ ਹੋ ਸਕਦਾ ਇਸ ਤਰ੍ਹਾਂ ਹੋ ਸਕਦਾ ਉਹ ਦਿੱਲੀ ਦੇ ਵਿੱਚ ਹੋਏ ਜਾਂ ਪੰਜਾਬ ਦੇ ਵਿੱਚ ਹੋਏ ਕੋਈ ਬੰਦਾ ਜਿਹੜੇ ਪੰਜਾਬ ਦੇ ਦਿੱਲੀ ਦੇ ਕਿਸਾਨ ਨਾਲ ਦਰਦ ਮਹਿਸੂਸ ਕਰਦਾ ਹੈ ਉਹ ਪ੍ਰੋਪਰ ਪ੍ਰਪੋਜ਼ਲ ਰੱਖੇ ਜਿਵੇਂ ਅਖਿਲ ਭਾਰਤੀ ਕਿਸਾਨ ਸੰਘਰਸ਼ ਸਮਿਤੀ ਨੇ ਰੱਖੇ ਉਸ ਤਰ੍ਹਾਂ ਪ੍ਰਪੋਜ਼ਲ ਹੋਵੇ ਬਿੱਲ ਹੋਵੇ ਪ੍ਰੋਪਰ ਉਹ ਤੇ ਚਰਚਾ ਚਲਾਈ ਜਾਵੇ ਠੀਕ ਹੈ ਇੱਕ ਛੋਟਾ ਜਿਹਾ ਬ੍ਰੇਕ ਲੈਣਾ ਬ੍ਰੇਕ ਤੋਂ ਵਾਪਸ ਆਵਾਂਗੇ ਕਿਹੜੀ ਤੇ ਡਰਾਮਾ ਕਰ ਰਹੀ ਹੈ ਸਵਾਲ ਬਹੁਤ ਮਹੱਤਵਪੂਰਨ ਹੈਗਾ ਕਿਉਂਕਿ ਅਸਲ ਵਿੱਚ ਕਿਸਾਨ ਮੁਸ਼ਕਲ ਵਿੱਚ ਫਸਿਆ ਹੋਇਆ ਹੈਗਾ ਉਸ ਕਿਸਾਨ ਦਾ ਜ਼ਿਕਰ ਕਿੱਥੇ ਕਰਨਾ ਪੈਂਦਾ ਹੈਗਾ ਜੇ ਮੰਦਸੌਰ ਵਿੱਚ ਜਿਹੜਾ ਪਿਆਜ਼ ਹੈਗਾ ਜਿਹਨੂੰ ਤੁਸੀਂ ਗੰਢਾ ਕਹਿੰਦੇ ਹੋ ਉਹ ਜੇ 50 ਪੈਸੇ ਪ੍ਰਤੀ ਕਿਲੋ ਮਿਲੇਗਾ ਤੇ ਫਿਰ ਕਿਸਾਨ ਰੋਏਗਾ ਜ਼ਰੂਰ ਬਿਲਕੁਲ ਵਾਪਸ ਆ ਰਹੇ ਗੰਨਾ ਕਾਸ਼ਤਕਾਰਾਂ ਦੀਆਂ ਮੁਸ਼ਕਲਾਂ 'ਤੇ ਕਿਹੜੀ ਤੇਰੇ ਡਰਾਮਾ ਕਰ ਰਹੀ ਹੈ ਥੇੜੀ ਸਾਹਿਬ ਇਸ ਸਵਾਲ ਦਾ ਜਵਾਬ ਕੋਈ ਨਹੀਂ ਦੇ ਰਿਹਾ ਹੈਗਾ ਵੈਸੇ ਤਾਂ ਸਾਰੇ ਦੇਖਦੇ ਪਏ ਆ ਕੌਣ ਕੀ ਕਰ ਰਿਹਾ ਹੈਗਾ ਕੋਈ ਧਿਰ ਹੈਗੀ ਜਿਹੜਾ ਡਰਾਮਾ ਕਰ ਰਹੀ ਹੈ ਸ਼ੂਗਰ ਮਿੱਲ ਵਾਲੇ ਡਰਾਮਾ ਕਰ ਰਹੇ ਆ ਪ੍ਰਾਈਵੇਟ ਮਿੱਲ ਵਾਲੇ ਜਾਂ ਸਰਕਾਰੀ ਮਿੱਲਾਂ ਵਾਲੇ ਜਾਂ ਸਰਕਾਰ ਡਰਾਮਾ ਕਰ ਰਹੀ ਆ ਜਾਂ ਵਿਰੋਧੀ ਡਰਾਮਾ ਕਰ ਰਹੇ ਆ ਜਾਂ ਕਿਸਾਨ ਜਥੇਬੰਦੀਆਂ ਵਿੱਚ ਕੋਈ ਹੈਗਾ ਜਿਹੜਾ ਉਹ ਡਰਾਮਾ ਕਰ ਰਿਹਾ ਕੌਣ ਡਰਾਮਾ ਕਰ ਰਿਹਾ ਦੇਖੋ ਖੇਤੀ ਨੀਤੀ ਕੋਈ ਬਣੀ ਉਹ ਨਹੀਂ ਹੈਗੀ ਗੰਨੇ ਵਾਸਤੇ ਤਾਂ ਪੰਜਾਬ ਦੇ ਵਿੱਚ ਤਾਂ ਕੋਈ ਨੀਤੀ ਉਹ ਨਹੀਂ ਹੈਗੀ ਵੀ ਗੰਨਾ ਹੈ ਕਿਸ ਤਰ੍ਹਾਂ ਕਿਸਾਨੀ ਬਾਰੇ ਸਾਰੀਆਂ ਹੀ ਸਿਆਸੀ ਪਾਰਟੀਆਂ ਜਿਹੜੀਆਂ ਉਹ ਸਿਆਸਤ ਕਰ ਰਹੀਆਂ ਜਦ ਉਹ ਪਾਵਰ 'ਤੇ ਬਾਹਰ ਹੁੰਦੀਆਂ ਫਿਰ ਉਹਨਾਂ ਨੂੰ ਕਿਸਾਨ ਯਾਦ ਆ ਜਾਂਦਾ ਜਦੋਂ ਪਾਵਰ 'ਚ ਹੁੰਦੀਆਂ ਤਾਂ ਕਿਸਾਨ ਨੂੰ ਭੁੱਲ ਜਾਂਦੇ ਹੁਣ ਜਿਹੜਾ ਇੱਥੇ ਵਾਰ ਵਾਰ ਆਉਂਦੀ ਹੈ ਕਿ ਖਜ਼ਾਨਾ ਖਾਲੀ ਹੈ ਮੈਂ ਪੁੱਛਣਾ ਚਾਹੁੰਦਾ ਕੈਪਟਨ ਅਮਰਿੰਦਰ ਸਿੰਘ 5 ਸਾਲ ਮੁੱਖ ਮੰਤਰੀ ਰਹੇ ਆ ਪੰਜਾਬ ਦੇ ਉਹਨਾਂ ਨੂੰ ਪਤਾ ਨਹੀਂ ਵੀ ਖਜ਼ਾਨੇ ਕਿਸ ਤਰ੍ਹਾਂ ਖਾਂਦੇ ਆ ਹੁਣ ਖਜ਼ਾਨੇ 'ਚ ਕੀ ਹਾਲਤ ਹੈ ਪੈਸੇ ਆਉਣੇ ਕਿੱਥੋਂ ਆ ਅਤੇ ਜਾਣੇ ਕਿੱਥੋਂ ਹੈ ਉਹਨਾਂ ਨੇ ਗੁਟਕਾ ਸਾਹਿਬ ਦੀ ਵੀ ਬੇਇੱਜ਼ਤੀ ਕਰਤੀ ਉੱਧਰ ਕਿਉਂ ਸੌਂ ਖਾਧੀ ਸੀ ਵੀ ਅਸੀਂ ਆਹ ਕਰ ਦੇਵਾਂਗੇ ਹੁਣ ਪੰਜਾਬ ਦੇ ਕਿਸਾਨੀ ਨੂੰ ਤਾਂ ਮਰਨ 'ਤੇ ਤੁਲ ਪਏ ਹੈ ਝੋਨਾ ਇੱਥੇ ਨਹੀਂ ਵਿਕਿਆ 20 ਤਰੀਕ ਲਾਉਣੇ ਨੂੰ ਕਰਤੀ ਵੀ ਬਿਜਲੀ ਬਾਰ ਵੇਚ ਲਈਏ ਉਹ ਲੇਟ ਹੋਣ ਕਰਕੇ ਝੋਨੇ 'ਚ ਸੇਲ ਰਹਿ ਗਈ 75% ਪੰਜਾਬ ਦਾ ਝੋਨਾ ਜਿਹੜਾ ਉਹ ਕੱਟ ਲਾ ਕੇ ਵਿਕਿਆ ਪੂਰੇ ਰੇਟ ਨੂੰ ਨਹੀਂ ਵਿਕਿਆ ਕਾਗਜ਼ਾਂ 'ਚ ਰੇਟ ਪੂਰਾ ਮੈਂ ਇਹਦੇ ਕੋਲ ਪਰਚੀਆਂ ਮੈਂ ਉਹ ਸਬੂਤ ਦੇ ਸਕਦਾ ਵੀ ਕਿੰਨਾ ਕਿੰਨਾ ਕੱਟ ਲੱਗਿਆ ਬਠਿੰਡੇ ਦੇ ਵਿੱਚ ਮੇਰੀ ਜਥੇਬੰਦੀ ਦੇ 4 ਜ਼ਿਲ੍ਹਾ ਪ੍ਰਧਾਨ ਮਰਨ ਵਰਤੇ ਬੈਠੇ ਰਹੇ ਉਹ ਕਿਉਂ ਬੈਠੇ ਜੇ ਝੋਨਾ ਨਹੀਂ ਸੀ ਵਿਕਦਾ ਹੁਣ ਉਸ ਤੋਂ ਬਾਅਦ ਗੰਨੇ ਦੀ ਵਾਰੀ ਆ ਗਈ ਮੈਂ ਜ਼ਿਆਦਾ ਗੰਨੇ ਬਾਰੇ ਗੱਲ ਕਰਨੀ ਹੈ ਗੰਨੇ ਬਾਰੇ 30 ਤਰੀਕ ਨੂੰ ਅਸੀਂ ਡਿਬੇਟ 'ਤੇ ਬੈਠੇ ਸੀ PTC 'ਤੇ ਸਾਰੇ ਜਿਹੜੇ ਅੱਜ ਧਰਨਾ ਲਾਈ ਬੈਠੇ ਹੈ ਉੱਦਣ ਅਲਟੀਮੇਟਮ ਦੇ ਕੇ ਗਏ ਹੈ ਕਿ ਭੋਗਪੁਰ ਵੀ ਧਰਨਾ ਦਾ ਬਾਅਦ 'ਚ ਲੱਗਿਆ ਪਹਿਲਾਂ ਦਸੂਹੇ ਲੱਗੂਗਾ ਮਕੇਰੀਆਂ ਲੱਗੂਗਾ ਅਤੇ ਫਗਵਾੜੇ ਲੱਗੂਗਾ ਹੁਣ ਇਹ ਵੱਖ ਵੱਖ 86 ਪਾਰਟੀਆਂ ਦੇ ਬੰਦਿਆਂ ਦੀਆਂ ਮਿਲਾਂ ਤਾਂ ਫਿਰ ਕਿਹੜੀ ਪਾਰਟੀ ਕਿਸਾਨ ਦੀ ਮਦਦ ਕਰਦੀ ਹੈ
ਅਫੀਸਰ ਸਾਹਿਬਾਨਾਂ ਨੇ ਸ਼ਰਾਬ ਫੈਕਟਰੀਆਂ ਦੋ ਤਿੰਨ ਮਿੱਲਾਂ ਦੀਆਂ ਬੰਦ ਕੀਤੀਆਂ ਸੀ। ਫਿਰ ਮੁੱਖ ਮੰਤਰੀ ਸਾਹਿਬ ਨੇ ਫੈਕਟਰੀਆਂ ਕਿਉਂ ਚਲਾਈਆਂ ਕਿ ਹੁਣੇ ਚੱਲਦੀਆਂ ਕਰ ਦੋ। ਸ਼ਰਾਬ ਫੈਕਟਰੀਆਂ ਚਲਾਉਣ ਵਾਸਤੇ ਕੋਈ ਪਾਬੰਦੀ ਨਹੀਂ। ਜੇ ਮਿੱਲਾਂ ਵਾਲਿਆਂ ਨੂੰ ਰੋਕਾਂਗੇ, ਉਹਨਾਂ ਨੂੰ ਤੰਗ ਕਰਾਂਗੇ, ਉਹ ਮਿੱਲਾਂ ਤਾਂ ਹੀ ਚਲਾਉਂਦੇ। ਇਹ ਮਿਲੀ ਭੁਗਤ ਹੈ ਮਿੱਲਾਂ ਵਾਲਿਆਂ ਦੀ, ਸਰਕਾਰ ਦੀ। ਉਸ ਨਾਲ ਕਿਸਾਨ ਨਪੀੜਿਆ ਜਾ ਰਿਹਾ, ਕਿਸਾਨ ਮਾਰਿਆ ਜਾ ਰਿਹਾ। ਹੁਣ ਜਦੋਂ ਸੜਕਾਂ ਜਾਮ ਹੋਈਆਂ, ਚਾਰ ਮਿੱਲਾਂ ਦੇ ਵਿੱਚ ਅੱਜ ਜਾਮ ਲੱਗੇ ਹੋਏ ਹੈ, ਕੱਲ੍ਹ ਅਸੀਂ ਵੀ ਜਾ ਕੇ ਆਏ ਹੈ ਫਗਵਾੜੇ ਦੇ ਵਿੱਚ, ਤਾਂ ਜਦੋਂ ਜਾਮ ਲੱਗੇ ਆ, ਹੁਣੇ ਸਰਕਾਰ ਦੀ ਜਾਗ ਖੁੱਲੀ ਹੈ। ਥੇੜੀ ਸਾਹਿਬ, ਥੇੜੀ ਸਾਹਿਬ, ਇੱਕ ਆਮ ਲੋਕਾਂ ਦੀ ਵੀ ਗੱਲ ਕਰ ਰਹੀ ਹੈ, ਉਹ ਕਹਿੰਦੇ ਹੈਗੇ ਤੁਸੀਂ ਹਾਈਵੇ ਜਾਮ ਕਰ ਦਿੰਦੇ ਹੋ, ਕਿਸੇ ਹੋਰ ਜਗ੍ਹਾ ਜਾ ਕੇ ਧਰਨਾ ਦਿਆ ਕਰੋ, ਉਹਨਾਂ ਨੂੰ ਕੀ ਲੋਕਾਂ ਨੂੰ ਦੇਖੋ ਜਦੋਂ ਪਤਾ ਹੀ ਗੱਲ ਆ, ਮੈਂ ਦੱਸਣਾ ਚਾਹੁੰਦਾ, ਸਿਆਸਤ ਤਾਂ ਚਾਹੁੰਦੀ ਹੈ ਤੁਹਾਡੇ ਵਿੱਚ ਪਾੜਾ ਪਵੇ, ਮੈਂ ਦੱਸਣਾ ਚਾਹੁੰਦਾ ਦਸੂਏ ਦੇ ਵਿੱਚ ਲੋਕ ਟਰਾਲੀਆਂ ਗੰਨੇ ਦੀਆਂ ਭਰ ਕੇ ਲਿਆਏ ਸੀ। ਜਦੋਂ ਗੇਟ ਨੂੰ ਬੰਦ ਕਰ ਦਿੱਤਾ ਗਿਆ, ਉੱਥੇ ਪੁਲਿਸ ਫੋਰਸ ਲਾ ਦਿੱਤੀ ਗਈ ਕਿ ਅੰਦਰ ਨਹੀਂ ਜਾਣਾ, ਫਿਰ ਲੋਕ ਕਿੱਥੇ ਜਾਣਗੇ? ਲੋਕ ਸੜਕ 'ਤੇ ਹੀ ਖੜਨਗੇ। ਇੱਕ ਦਿਨ ਰੋਕਿਆ ਨਹੀਂ ਹੈਗਾ ਸੜਕ, ਲੋਕਾਂ ਨੂੰ ਕਿਹਾ ਵੀ ਜੇ ਸਾਡੇ ਹੱਲ ਕਰਾ ਦਿਉ, ਸਰਕਾਰ ਨੂੰ ਕਿਹਾ ਜੇ 24 ਘੰਟੇ 'ਚ ਹੱਲ ਨਹੀਂ ਹੋਏ ਤਾਂ ਸਰਕਾਰ ਜਾਮ ਹੱਲ ਨਹੀਂ ਕਰ ਸਕਦੀ, ਤਾਂ ਕਿਸਾਨਾਂ ਜਾਮ ਲਾਉਣ ਤੋਂ ਬਿਨਾਂ ਕਿਸਾਨ ਜਾਣ ਕਿੱਥੇ? ਠੀਕ ਹੈ, ਤੁਹਾਨੂੰ ਲੱਗਦਾ ਕਿ ਸੜਕ 'ਤੇ ਉਤਰਨ ਤੋਂ ਬਿਨਾਂ ਹੱਲ ਹੈ ਨਹੀਂ? ਕੋਈ ਹੱਲੇ ਨਹੀਂ ਹੈਗਾ, ਸੁਣਦੀਆਂ ਸਰਕਾਰਾਂ ਜ਼ਿਆਦਾ ਜਾਂ ਜਾਮ ਲੱਗਦੇ ਆ। ਇਕਬਾਲ ਸਿੰਘ, ਇੱਥੇ ਵਾਰ ਵਾਰ ਥੇੜੀ ਸਾਹਿਬ ਇਹ ਗੱਲ ਕਹਿੰਦੇ ਪਏ ਆ ਕਿ ਸਿਆਸਤਦਾਨਾਂ ਦੀਆਂ ਮਿੱਲਾਂ ਹੈਗੀਆਂ, ਤੁਸੀਂ ਤਾਂ ਸਿਆਸਤ ਬਦਲਣ ਆਏ ਸੀਗੇ, ਤੁਸੀਂ ਕਿਹੜੀ ਮਿੱਲ ਦੇ ਅੱਗੇ ਜਾ ਕੇ ਧਰਨਾ ਦਿੱਤਾ? ਵੈਸੇ ਤਾਂ ਤੁਹਾਡੇ ਦੋ ਲੀਡਰਾਂ 'ਤੇ ਪਰਚੇ ਵੀ ਹੋਏ ਆ ਜਿੱਥੇ ਤੱਕ ਮੈਨੂੰ ਜਾਣਕਾਰੀ ਹੈਗੀ ਆ, ਬਾਕੀ ਤੁਸੀਂ ਜ਼ਿਆਦਾ ਬਿਹਤਰ ਦੱਸ ਸਕਦੇ ਹੋ, ਤੁਹਾਡਾ ਲੋਕ ਸਭਾ ਦਾ ਉਮੀਦਵਾਰ ਵੀ ਹੈਗਾ ਇਸ ਵਿੱਚ, ਤੁਸੀਂ ਉਸ ਸਿਆਸਤ ਨੂੰ ਨਹੀਂ ਬਦਲ ਸਕਦੇ? ਤੁਸੀਂ ਤਾਂ ਸਿਆਸਤ ਬਦਲਣ ਆਏ ਸੀ ਨਾ। ਦੇਖੋ, ਮੈਂ ਸਰ ਸਵਾਲ ਤੁਹਾਨੂੰ ਕਰ ਰਿਹਾ ਕਿਉਂਕਿ ਇਹ ਤਾਂ ਕਰੇ, ਬਾਕੀ ਤਾਂ ਮਿਲੀ ਭੁਗਤ ਹੈ। ਹੁਣ ਮੇਰੀ ਗੱਲ ਕੱਟੇ ਹੋ ਨਾ, ਤੁਸੀਂ ਵਿੱਚ ਕੱਟ ਦਿੰਦੇ, ਮੈਂ ਤੁਹਾਨੂੰ ਹੱਥ ਜੋੜ ਕੇ ਕਹਿ ਰਿਹਾ, ਗੱਲ ਪੂਰੀ ਹੋ ਲੈਣ ਦਿਓ। ਬੋਲੋ, ਪੰਜਾਬ ਸਮੱਸਿਆਵਾਂ ਦਾ ਟੋਕਰਾ ਹੈ, ਇੱਕ ਸਮੱਸਿਆ ਨਹੀਂ, ਕਿਹੜੀ ਕਿਹੜੀ ਨੂੰ ਫੜੀ ਅਸੀਂ? 13 ਤਰੀਕ ਨੂੰ ਅਸੀਂ ਬੇਰੁਜ਼ਗਾਰਾਂ ਵਾਸਤੇ ਪਟਿਆਲੇ ਕਰ ਰਹੇ ਹਾਂ, ਮਤਲਬ ਇਹ ਸਾਡੇ ਕੋਲ ਤਾਂ ਇੱਕ ਨਾ ਪੈਕੇਜ, ਪੂਰਾ ਕੰਪਲੀਟ ਪੈਕੇਜ ਹੈ। ਜਿੱਦਣ ਸਰਕਾਰ ਆਊਗੀ, ਪੂਰੇ ਹੱਲ ਹੋਣਗੇ, ਕਿਉਂਕਿ ਵਿਜ਼ਨ ਹੈ ਸਾਡੇ ਕੋਲ। ਅਸੀਂ ਬਜਟ ਵਧਾਵਾਂਗੇ ਤਾਂ ਇਹ ਜੋ ਸਰਕਾਰੀ ਅਦਾਰਿਆਂ ਨੂੰ ਅਸੀਂ ਪ੍ਰੋਫਿਟ 'ਚ ਲਿਆਵਾਂਗੇ, ਪ੍ਰਾਈਵੇਟਾਂ ਨੂੰ ਨੱਥ ਪਾਵਾਂਗੇ, ਇੱਥੋਂ ਬਜਟ ਵਧੂਗਾ ਤਾਂ ਜਾ ਕੇ ਲੋਕਾਂ ਨੇ ਸੁਖੀ ਹੋਣਾ, ਨਹੀਂ ਤਾਂ ਨੇਤਿਆਂ ਨੇ ਸਭ ਕੁਛ ਕਬਜ਼ਾ ਕਰ ਲਿਆ, ਪੂੰਜੀਪਤੀਆਂ ਦੀਆਂ ਸਰਕਾਰਾਂ ਹੋ ਗਈਆਂ, ਜਦ ਤੱਕ ਇਹਨਾਂ ਨੂੰ ਬਾਹਰ ਨਹੀਂ ਕੱਢਾਂਗੇ ਸਿਸਟਮ ਤੋਂ, ਇਹ ਠੀਕ ਹੋ ਹੀ ਨਹੀਂ ਸਕਦਾ, ਤੁਸੀਂ ਜ਼ੋਰ ਲਾ ਲਿਓ। ਇਸ ਕਰਕੇ ਕਿਸਾਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਸਾਰੇ ਜਥੇਬੰਦੀਆਂ ਇਕੱਠੇ ਹੋ ਜਾਓ, ਸਾਰੀ ਪਾਰਟੀਆਂ ਨੂੰ ਕਹੋ ਵੀ ਸਾਡੇ ਨੁਮਾਇੰਦਿਆਂ ਨੂੰ ਟਿਕਟਾਂ ਦਿਓ। ਜਦ ਤੁਸੀਂ ਕਿਸਾਨਾਂ ਦੇ ਬੱਚੇ ਉੱਥੇ ਜਾ ਕੇ ਸਿਸਟਮ 'ਚ ਵੜਨਗੇ ਨਾ, ਉੱਦਣ ਸਿਸਟਮ ਠੀਕ ਹੋਣਾ। ਜਦੋਂ ਪੂੰਜੀਪਤੀ ਕਾਬਜ਼ ਰਹਿਣਗੇ, ਬਿਲਕੁਲ ਨਹੀਂ ਠੀਕ ਹੋ ਸਕਦਾ। ਇਹ ਤੁਸੀਂ ਜਿੰਨਾ ਮਰਜ਼ੀ ਪਿੱਟੀ ਜਾਓ, ਚੈਨਲਾਂ ਨੇ ਜਿੱਥੇ ਮਰਜ਼ੀ ਧਰਨੇ ਲਾਈ ਜਾਓ, ਤੁਹਾਨੂੰ ਡਾਂਗਾ ਮਾਰ ਕੇ ਭਜਾ ਦੇਣਗੇ ਵੀ ਤੁਸੀਂ ਜੇ ਰੋਡ ਜਾਮ ਕਰ ਰਹੇ, ਕੱਖ ਨਹੀਂ ਹੋਣਾ ਹੈ ਜਦ ਤੱਕ ਸਿਸਟਮ 'ਚ ਨਹੀਂ ਤੁਸੀਂ ਵੜੂੰਗੇ। ਗੰਦੇ ਸਿਸਟਮ ਨੂੰ ਠੀਕ ਕਰਨ ਵਾਸਤੇ ਵਿੱਚ ਵੜਨਾ ਪੈਣਾ। ਤੁਹਾਨੂੰ ਲੱਗਦਾ ਵੀ ਕਿਸਾਨਾਂ ਨੂੰ ਸਿਸਟਮ ਦੇ ਵਿੱਚ ਲੜਨਾ ਪਊਗਾ, ਵਿੱਚ ਵੜਨਾ ਪਊਗਾ, ਕਿਸਾਨਾਂ ਨੂੰ ਟਿਕਟਾਂ ਦੇਣੀਆਂ ਪੈਣਗੀਆਂ। ਹਾਂਜੀ ਹਾਂ। ਅੱਛਾ, ਪਹਿਲਾਂ ਕਿਸਾਨ ਆਗੂ ਬਣਨ ਲਈ ਲੀਡਰ ਨਹੀਂ ਬਣੇ? ਪਹਿਲਾਂ ਲੀਡਰ ਬਣਨਾ ਪਊਗਾ, ਮੌਕੇ ਦੀ ਨਿਸ਼ਾਨਾ ਮਰੋਗੇ ਤੁਸੀਂ। ਥੇੜੀ ਸਾਹਿਬ, ਤੁਹਾਡਾ ਸਵਾਲ ਲੈ ਰਿਹਾ ਮੈਂ, ਥੇੜੀ ਸਾਹਿਬ ਟਿਕਟਾਂ ਲਓ, ਮੈਦਾਨ 'ਚ ਕੁੱਦੋ, ਇਹਨਾਂ ਨੇ ਨਹੀਂ ਸੁਧਰਨਾ। ਦੇਖੋ, ਜਿਹੜੇ ਮੈਦਾਨ ਦੇ ਵਿੱਚ ਆਏ ਹੋਏ ਹੈ, ਉਹਨਾਂ ਦੇ ਵਿੱਚੋਂ ਪੰਜਾਬ ਦੀ ਸਿਆਸਤ ਵਿੱਚ ਜ਼ਿਆਦਾਤਰ ਜੱਟ ਬੈਠੇ ਹੈ, ਔਰ ਉਹ ਵੀ ਛੋਟੇ ਜੱਟ ਵੀ ਬੈਠੇ। ਇਹਨਾਂ ਨੇ ਐਫੀਡੇਵਿਟ ਨਹੀਂ ਪੜੇ ਜਿਹੜੇ ਵੈਬਸਾਈਟ ਤੇ ਪਏ ਨਾ ਐਫੀਡੇਵਿਟ, ਜਿਹਦੇ ਵਿੱਚ ਮੋਸਟਲੀ ਇਹ ਲਿਖਿਆ ਹੋਇਆ ਸਾਡਾ ਪੇਸ਼ਾ ਕੀ ਹੈ, ਧੰਦਾ ਕੀ ਹੈ, ਖੇਤੀਬਾੜੀ। ਬਾਕੀ ਸਾਰੇ ਖੇਤੀਬਾੜੀ ਵਾਲੇ ਹੈ। ਬਾਕੀ ਮੈਂ ਇਹ ਕਹਿਣਾ ਚਾਹੁੰਦਾ, ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਵਿੱਚ ਵੜੋ, ਉਹ ਵਿੱਚ ਜਿਹੜੇ ਵੜ ਗਏ, ਉਹਨਾਂ ਨੇ ਕੀ ਕੀਤਾ? ਮਨ ਸਾਫ਼ ਚਾਹੀਦਾ ਹੈ। ਸਾਡਾ ਇੱਕ ਲੀਡਰ ਵੀ ਬੜਿਆ ਸੀ, 10 ਸਾਲ ਚੇਅਰਮੈਨ ਰਿਹਾ ਮੰਡੀਕਰਨ ਬੋਰਡ ਦਾ, ਪੱਠਾ ਬਿਠਾਲ ਗਿਆ ਉਹ, ਉਹਨੇ ਕੀ ਕਰਨਾ? ਜੇ ਇਹੋ ਜਿਹੇ ਹੋਰ ਆ ਜਾਣਗੇ ਤਾਂ ਹੋਰ ਪੱਠਾ ਬਿਠਾ ਦੇਣਗੇ। ਲਾਲਚ ਜਿੰਨਾ ਚਿਰ ਲਾਲਚ ਨਹੀਂ ਛੱਡਿਆ ਜਾਂਦਾ, ਉਨਾ ਚਿਰ ਕਿਸਾਨ ਦਾ ਕੋਈ ਵੀ ਸੁਧਾਰ ਨਹੀਂ ਹੋ ਸਕਦਾ। ਮੇਰੀ ਇਹ ਬੇਨਤੀ ਹੈ ਕਿ ਜਿਹੜਾ ਖਾਸ ਕਰਕੇ ਮੈਂ ਇੱਕ ਉਚੇਚਾ ਤੌਰ 'ਤੇ ਮੈਂ ਬਾਲੀ ਸਾਹਿਬ ਨੂੰ ਬੇਨਤੀ ਕਰੂੰਗਾ, ਸਰਕਾਰ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਘੱਟੋ ਘੱਟ ਕਿਸਾਨ ਧਰਨੇ ਮੁਜ਼ਾਹਰੇ 'ਤੇ ਬੈਠੇ ਸੀ, ਘੱਟੋ ਘੱਟ ਉਹਨਾਂ 'ਤੇ ਪਰਚੇ ਤਾਂ ਦਰਜ ਨਹੀਂ ਨਾ ਹੋਣੇ ਚਾਹੀਦੇ? ਜੇ ਅੱਜ ਤੁਸੀਂ ਮਿੱਲਾਂ ਨਾਲ ਪ੍ਰਾਈਵੇਟ ਨਾਲ ਸਮਝੌਤਾ ਕੀਤਾ ਤਾਂ ਕਿਰਪਾ ਕਰਕੇ ਨਾਲ ਉਹ ਵੀ ਜਿਹੜੇ ਹੈਗੇ ਆ ਰੱਦ ਕਰ ਦਿਓ। ਇਹ ਬੜੀ ਮਾੜੀ ਗੱਲ ਹੈ ਕਿ ਉਹ ਇੱਕ ਤੁਹਾਨੂੰ ਦੀ ਫਸਲ ਨਹੀਂ ਵਿਕ ਰਹੀ, ਇੱਕ ਸਾਲ ਦੇ ਪੈਸੇ ਨਹੀਂ ਮਿਲ ਰਹੇ ਅਤੇ ਉਲਟਾ ਪਰਚਾ ਮਿਲ ਗਿਆ ਨਾਮ 'ਚ। ਇੱਕ ਤੁਸੀਂ ਸਿਆਸਤ ਵਾਲਾ ਜਵਾਬ ਨਹੀਂ ਦਿੱਤਾ, ਮੇਰਾ ਖਿਆਲ ਦੇਣਾ ਨਹੀਂ ਚਾਹੁੰਦੇ ਗੇ। ਦੇਖੋ, ਮੈਂ ਨਾ ਅਗਰ ਸਿਆਸਤ ਦੀ ਗੱਲ ਕਰਾਂਗਾ, ਮੈਂ ਇਹਨਾਂ ਦੀ ਗੱਲ ਦੇ ਨਾਲ ਬਿਲਕੁਲ ਸਹਿਮਤ ਹੈਗਾ ਸਰਦਾਰ ਸਾਹਿਬ ਦੀ ਜਿਹੜੀ ਗੱਲ ਕਰ ਰਹੇ ਨੇ ਕਿ ਆਪਾਂ ਗੱਲ ਕਿਸਾਨਾਂ ਦੀ ਕਰੀਏ। ਸਿਆਸਤ ਦੀ ਮੈਂ ਗੱਲ ਕਰਾਂਗਾ ਜਿਹੜੀ ਆਮ ਆਦਮੀ ਮੇਲੇ ਵਾਲੇ ਨਿਰਾਧਾਰ ਗੱਲ ਹੈ, ਬਿਲਕੁਲ ਜਿਹਦੀ ਬਿਲਕੁਲ ਨਿਰਾਧਾਰ, ਮੈਂ ਨਿੰਦਾ ਕਰਦਾ ਇਸ ਗੱਲ ਦੀ ਜਿੱਦਾਂ ਦੀਆਂ ਗੱਲਾਂ ਕਰਦੀ। ਸਰਦਾਰ ਸਾਹਿਬ ਨੇ ਇਹ ਗੱਲ ਕਹੀ ਹੈ ਕਿ ਸਾਰੇ ਅੱਧੇ ਤੋਂ ਜ਼ਿਆਦਾ ਜੱਟ ਨੇ ਔਰ ਕਿਸਾਨ ਨੇ ਉਹਦੇ ਵਿੱਚ।
ਆਪਾਂ ਨੂੰ ਤਕਲੀਫਾਂ ਸਮਝਣੀਆਂ ਪੈਣੀਆਂ ਨੇ ਆਪਾਂ ਸਿਆਸਤ ਵਾਲੇ ਚਲੇ ਜਾਂਦੇ ਹਾਂ ਇੱਕ ਸੈਕਿੰਡ ਸਰ ਪਿੰਡ ਚ ਰਹਿ ਕੇ ਸਰ ਸਰ ਇਹ ਕਿਸਾਨ ਆ ਨਾ ਸਾਰੇ ਹੀ ਪਿੰਡਾਂ ਚ ਰਹਿੰਦੇ ਆ ਇਹਨਾਂ ਦੇ ਲੋਕ ਬਾਹਰ ਪਿੰਡ ਚ ਰਹਿਣਾ ਉਹਨਾਂ ਦੇ ਪਿੰਡ ਚ ਬਾਹਰ ਹੀ ਕਾਹਲੀ ਜੀ ਦੇ ਦਰਬਾਰ ਸਿੰਘ ਇੱਕ ਮਿੰਟ ਕਾਹਲੀ ਜੀ ਦਰਬਾਰ ਸਿੰਘ ਉਹ ਬਾਸ ਕਰਦਾ ਜੀ ਵੀਰ ਲਾ ਕੇ ਪੁੱਛੇ ਬਾਸ ਇੱਕ ਮਿੰਟ ਦਰਬਾਰ ਸਿੰਘ ਇੱਕ ਮਿੰਟ ਮੇਰੇ ਪਿੰਡ ਆ ਜੇ ਤੁਹਾਡੇ ਸਵਾਲ ਇਹ ਨਹੀਂ ਕਰ ਦਿੰਦੇ ਹੋਰ ਹੀ ਫਸਾ ਦੀ ਦਰਬਾਰ ਸਿੰਘ ਇੱਕ ਮਿੰਟ ਜੇ ਤੁਹਾਡਾ ਜੀ ਪਾਰਟੀ ਲਾਲ ਸਿੰਘ ਗੱਲ ਸੁਣ ਲਓ ਯਾਰ ਕੀ ਕਰ ਰਹੇ ਹੋ ਤੁਸੀਂ ਤੁਸੀਂ ਡਿਬੇਟ ਜੇ ਤੁਹਾਡੇ ਸਵਾਲ ਮੈਂ ਡਿਬੇਟ ਵਿੱਚ ਲੈ ਰਿਹਾ ਤੁਸੀਂ ਡਿਬੇਟ ਨੂੰ ਜਾ ਕਰ ਰਹੇ ਹੋ ਤੁਸੀਂ ਡਿਬੇਟ ਖਰਾਬ ਕਰ ਰਹੇ ਹੋ ਸਾਰੀ ਜਿਹੜੀ ਗੱਲ ਕਰਨ ਵਾਲੀ ਹੈ ਆਪਾਂ ਨੂੰ ਕਿਸਾਨਾਂ ਦੀ ਗੱਲ ਕਰਦੇ ਤੁਹਾਡੀ ਹਰ ਗੱਲ ਦਾ ਜਵਾਬ ਮੇਰੇ ਕੋਲ ਹੈਗਾ ਹਰ ਗੱਲ ਦਾ ਜਵਾਬ ਅਕਾਲੀ ਦਲ ਕੋਲ ਹੈਗਾ ਹਰ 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 ਗੱਲ ਦਾ ਤੁਹਾਡੀ ਦਾ ਜਵਾਬ ਹੈ ਤੁਸੀਂ ਇਹ ਨਾ ਸਮਝੋ ਕਿ ਅਸੀਂ ਭੱਜਾਂਗੇ ਗੱਲ ਕਿਸਾਨ ਭਰਾਵਾਂ ਦੀ ਹੈ ਗੱਲ ਆਪਾਂ ਕਿਸਾਨਾਂ ਦੀ ਕਰਨੀ ਹੈ ਗੱਲ ਆਪਾਂ ਗੰਨੇ ਦੀ ਕਰਨੀ ਹੈ ਗੱਲ ਆਪਾਂ ਝੋਨੇ ਦੀ ਕਰਨੀ ਹੈ ਗੱਲ ਆਪਾਂ ਸਰਕਾਰ ਦੀ ਕਰਨੀ ਹੈ ਉਹਨਾਂ ਗੱਲਾਂ 'ਤੇ ਅਗਰ ਆਪਾਂ ਗੱਲ ਕਰੀਏ ਆਪਾਂ ਰਾਜਨੀਤਿਕ ਨਾ ਕਰੀਏ ਬੜੀਆਂ ਰਾਜਨੀਤਿਕ ਕਰ ਬੈਠੇ ਹਾਂ ਅਸੀਂ ਸਰਕਾਰਾਂ ਬਦਲ ਗਈਆਂ ਸਰਕਾਰਾਂ ਆ ਗਈਆਂ ਅੱਜ ਮੌਜੂਦਾ ਜਿਹੜੀ ਗੱਲ ਹੈਗੀ ਹੈ ਉਹਦੇ ਬਾਰੇ ਗੱਲ ਕਰੀਏ ਵੀ ਆਪਾਂ ਕੀ ਕਰ ਸਕਦੇ ਹਾਂ ਕੀ ਸਰਕਾਰ ਕਰ ਸਕਦੀ ਹੈ ਕੀ ਪੈਸੇ ਦੀ ਕਮੀ ਹੈਗੀ ਹੈ ਕੀ ਸਾਡੇ ਕੋਲ ਪੈਸਾ ਹੈਗਾ ਕੀ ਅਮਰਿੰਦਰ ਸਿੰਘ ਸਾਹਿਬ ਪੰਜਾਬ ਵਾਸਤੇ ਕਰ ਸਕਦੇ ਨੇ ਠੀਕ ਅਰਜੀਤ ਗੁਦਾਰਾ ਲਾਸਟ ਪੁਆਇੰਟ ਤੁਹਾਡੇ ਜੀ ਅਰਜੀਤ ਗੁਦਾਰਾ ਗੰਨੇ ਦਾ ਮੁੱਦਾ ਬੜਾ ਸਿੱਧਾ ਸਿਆਸਤ ਨੇ ਇਸਨੂੰ ਜਲੇਬੀ ਬਣਾਤਾ ਬਿਲਕੁਲ ਸਿਆਸਤ ਨੇ ਜਲੇਬੀ ਬਣਾਤਾ ਪਰ ਮੈਂ ਫਿਰ ਪੰਜਾਬ ਦੇ ਕਿਸਾਨਾਂ ਤੋਂ ਪੰਜਾਬ ਦੇ ਆਮ ਨਾਗਰਿਕ ਤੋਂ ਸਭ ਤੋਂ ਇੱਕ ਅਪੀਲ ਕਰਨਾ ਚਾਹੁੰਦਾ ਕਿ ਕਿਸਾਨ ਦੇ ਮੁੱਦੇ ਉੱਤੇ ਰਾਜਨੀਤੀ ਕਰਨ ਦੀ ਲੋੜ ਹੈ ਜੇ ਅਸੀਂ ਰਾਜਨੀਤੀ ਨਹੀਂ ਕੀਤੀ ਰਾਜਨੀਤੀ ਨੂੰ ਲਗਾਮ ਅਸੀਂ ਨਹੀਂ ਪਾਈ ਤਾਂ ਰਾਜਨੀਤੀ ਸਾਨੂੰ ਆਪਦਾ ਮੋਹਰਾ ਬਣਾ ਕੇ ਰੱਖੇਗੀ ਜਿਹੜੀ ਹੁਣ ਤੱਕ ਬਣਾਉਂਦੀ ਰਹੀ ਹੈ ਇਸ ਕਰਕੇ ਕਿਸਾਨ ਨੂੰ ਚਾਹੀਦਾ ਕਿ ਰਾਜਨੀਤੀ ਕਰੇ ਰਾਜਨੀਤੀ ਕੀ ਕਿ ਜਿਹੜਾ ਬੰਦਾ ਕਿਸਾਨ ਦੇ ਵਾਸਤੇ ਕੰਮ ਕਰੇਗਾ ਅਸੀਂ ਗੱਲ ਉਹਦੀ ਸੁਣਾਂਗੇ ਉਹਦੇ ਨਾਲ ਖੜਾਂਗੇ ਉਹ ਸਾਡੇ ਬਲਕਿ ਨਾਲ ਖੜੇਗਾ ਇਸ ਕਰਕੇ ਕਹਿ ਰਿਹਾ ਮੈਂ ਕਿਸਾਨ ਅੰਦੋਲਨਾਂ ਨੇ ਕਰਕੇ ਦਿਖਾ ਦਿੱਤਾ 29-30 ਤਰੀਕ ਦਾ ਜਿਹੜਾ ਦਿੱਲੀ ਦੇ ਵਿੱਚ ਪ੍ਰੋਟੈਸਟ ਹੋਇਆ ਕਿਸਾਨ ਵਾਰ 'ਚ ਇੱਕ ਬਹੁਤ ਵੱਡੀ ਰੈਲੀ ਹੋਈ ਪਹਿਲੀ ਵਾਰ ਕਿਸਾਨਾਂ ਦੇ ਮੰਚ ਦੇ ਉੱਤੇ ਪੋਲੀਟੀਕਲ ਪਾਰਟੀਆਂ ਦੇ ਲੀਡਰਾਂ ਨੂੰ ਆ ਕੇ ਉਹਨਾਂ ਦੇ ਸਮਰਥਨ ਦੇ ਵਿੱਚ ਖੜਾ ਹੋਣਾ ਪਿਆ ਹੁਣ ਤੱਕ ਪੋਲੀਟੀਕਲ ਪਾਰਟੀਆਂ ਹੁੰਦੀਆਂ ਸੀ ਅਲਟੀਮੇਟਲੀ ਜਿਵੇਂ ਥੇੜੀ ਸਾਹਿਬ ਨੇ ਕਿਹਾ ਕਿਸਾਨ ਲੀਡਰਾਂ ਨੂੰ ਆਪਦੇ ਪਿੱਛੇ ਲੈ ਜਾਂਦੀਆਂ ਸੀ ਸ਼ਹਿਰੀਆਂ ਨੂੰ ਵੱਖ ਕਰਕੇ ਦੇਖਿਆ ਜਾਂਦਾ ਕਿਸਾਨ ਤੇ ਸ਼ਹਿਰੀ ਇਕੱਠੇ ਹੋ ਰਹੇ ਹੁੰਦੇ ਨੇ ਇਹ ਵੀ ਕੋਸ਼ਿਸ਼ ਹੋਈ ਹੈ ਤੁਸੀਂ ਯਾਦ ਕਰੋ 30 ਤਰੀਕ ਤੋਂ 29 ਤਰੀਕ ਨੂੰ DU ਫੋਰ ਫਾਰਮਰਸ PU ਫੋਰ ਫਾਰਮਰਸ ਵਕੀਲ ਲਾਇਰਸ ਫੋਰ ਫਾਰਮਰਸ ਡਾਕਟਰ ਫੋਰ ਫਾਰਮਰਸ CA ਫੋਰ ਫਾਰਮਰਸ ਟ੍ਰੇਡਰਸ ਫੋਰ ਫਾਰਮਰਸ ਆਮ ਸ਼ਹਿਰੀ ਜਿਹੜੇ ਨਾਗਰਿਕ ਸ਼ਹਿਰ ਦੇ ਵਿੱਚ ਰਹਿਣ ਵਾਲਾ ਉਹ ਸਾਰੇ ਦੇ ਸਾਰੇ ਵਿਭਿੰਨ ਤਬਕੇ ਆ ਕੇ ਬੈਨਰ ਲੈ ਕੇ ਸਮਰਥਨ ਦੇ ਵਿੱਚ ਖੜੇ ਹੋਣਾ ਪਊਗਾ ਉਹ ਖੜੇ ਸੀ ਕਿਉਂਕਿ ਕਿਸਾਨੀ ਦੇ ਉੱਤੇ ਸਮਾਜ ਖੜਾ ਹੈ ਕਿਸਾਨੀ ਦੇ ਉੱਤੇ ਆਰਥਿਕਤਾ ਖੜੀ ਹੈ ਉਹ ਆਰਥਿਕਤਾ ਇੱਕ ਸ਼ਹਿਰੀ ਨੂੰ ਬਚਾਏਗੀ ਉਹ ਇੱਕ ਗ੍ਰਾਮੀਣ ਨੂੰ ਬਚਾਏਗੀ ਇਸ ਕਰਕੇ ਨਾਗਰਿਕ ਜੇ ਭਾਰਤ ਦੇ ਵਿੱਚ ਅਸੀਂ ਵਸਦੇ ਹਾਂ ਇੱਕ ਭਾਰਤੀ ਦੇ ਨਾਤੇ ਸਾਡੀ ਇਕਨੋਮੀ ਦੇ ਬਹੁਤ ਵੱਡਾ ਆਧਾਰ ਹੈ ਖੇਤੀ ਉਹਨੂੰ ਬਚਾਵਾਂਗੇ ਤਾਂ ਉਹ ਬਚੇਗੀ ਇਸ ਮੁੱਦੇ ਤੇ ਆਪਸ 'ਚ ਵੰਡਣ ਦੀ ਨਹੀਂ ਸਾਂਝੇ ਹੋ ਕੇ ਗੱਲ ਕਰਨ ਦੀ ਲੋੜ ਹੈ ਬਹੁਤ ਧੰਨਵਾਦ ਗੁਦਾਰਾ ਸਾਹਿਬ ਤੁਹਾਡਾ ਬਾਲੀ ਸਾਹਿਬ ਤੁਹਾਡਾ ਇਕਬਾਲ ਸਿੰਘ ਤੁਹਾਡਾ ਚਰਨ ਸਿਮਰਾਟ ਤੁਹਾਡਾ ਥੇੜੀ ਸਾਹਿਬ ਤੁਹਾਡਾ ਬਹੁਤ ਧੰਨਵਾਦ ਕਿਸਾਨਾਂ ਦੇ ਮੁੱਦੇ 'ਤੇ ਸਿਆਸਤ ਹੁੰਦੀ ਰਹੇਗੀ ਕਿਸਾਨਾਂ ਮੁੱਦੇ 'ਤੇ ਸਿਆਸਤ ਹੋਣੀ ਚਾਹੀਦੀ ਹੈ ਰਾਜੀਵ ਗੁਦਾਰਾ ਇਹ ਗੱਲ ਕਹਿ ਰਿਹਾ ਜੇ ਸਿਆਸਤ ਹੋਣੀ ਚਾਹੀਦੀ ਹੈ ਉਹ ਸਿਆਸਤ ਆ ਜਿਹੜੀ ਅੰਜਾਮ ਤੱਕ ਜਾਵੇ ਤਾਂ ਹੀ ਫਾਇਦਾ ਜੇ ਟਿਕਟਾਂ ਲੈ ਕੇ ਸਿਰਫ ਲੋਕਾਂ ਦੀ ਕਚਹਿਰੀ ਵਿੱਚ ਜਾ ਕੇ ਹੱਥ ਜੋੜ ਕੇ ਵਾਅਦੇ ਕਰਨੇ ਹੈਗੇ ਫਿਰ ਉਹ ਸਿਆਸਤ ਦੀ ਜ਼ਰੂਰਤ ਨਹੀਂ ਹੈਗੀ ਜੇ ਵਾਅਦੇ ਆ ਜਿਹੜੇ ਮੁਕੰਮਲ ਕਰਨੇ ਹੈਗੇ ਆ ਕਿਸਾਨਾਂ ਨੂੰ ਰਾਹਤ ਦੇਣੀ ਹੈਗੀ ਆ ਫਿਰ ਉਹ ਸਿਆਸਤ ਦੀ ਜ਼ਰੂਰਤ ਹੈਗੀ ਆ ਨਹੀਂ ਤਾਂ ਕਿਸਾਨਾਂ ਲਈ ਗੰਨਾ ਘੋੜਾ ਹੀ ਰਹੇਗਾ ਬਹੁਤ ਧੰਨਵਾਦ